ਤੇ ਕਹਿੰਦਾ ਵਾ ਕਿ ਜਦੋਂ ਤੂੰ ਰਾਤ ਨੂੰ ਨਹਾਉਂਦੀ ਹੁੰਦੀ ਆ ਨਾ ਬਿਨਾਂ ਕੱਪੜਿਆਂ ਤੋਂ ਵੀਡੀਓ ਕਾਲ ਕਰਿਆ ਕਰ गुरु साहब के बाने के रह के ठरक भुर मैनू कहता टके की औरत की कर सकती मैनू तो 500 रुपये रोज़ मिल दियाँ कुड़ियाँ इन्हें जो जाके मतलब हरकत जी की टच किया वा बच्चों की माँ वा मैं कोई है ना समझ गई मैं क्या भी अज तुहाडी सोच कुछ होर है इन्हें उदो मैनू धमकी दी है कहिंदा कि जे मैं कृपाण पौनी जानदा तो मैं चलाउणी भी जान फिर कहिंदा कि घोड़ा दबण ते बहुता टाइम नहीं लगता जिन्ना ना इस बंदे दा मेडिकल हो गया इहदा नार्को टेस्ट हो गया ते मैनूं लगदा कि 100 दे करीब भावें कुड़ियां निकल आउण जिन्हां दे नाल इहदे संबंध रहे आ ਇਹ ਐਡਾ ਤਗੜਾ ਆਪਣੇ ਆਪ ਨੂੰ ਸ਼ਿਕਾਰੀ ਸਮਝਦਾ ਸਾਹਮਣੇ ਇਹਦੇ ਕੁੜੀ ਕੋਈ ਦੀਵਾਨ ਸੁਣਦੀ ਪਈ ਸੀ ਇਹਨੇ ਆਪਣੇ ਕਿਸੇ ਚੇਲੇ ਨੂੰ ਭੇਜਿਆ ਦੀਵਾਨ ਤੋਂ ਬਾਅਦ ਕਿ ਉਹਨੂੰ ਮੇਰਾ ਨੰਬਰ ਦੇ ਆ ਇਹ ਸਿੱਖਾਂ ਨੂੰ ਬੇਵਕੂਫ ਬਣਾਉਣਾ ਸਭ ਤੋਂ ਵਧੀਆ ਤਰੀਕਾ ਹੈ ਬਾਣਾ ਪਾ ਲਓ ਮੇਰੇ ਤੋਂ ਪਹਿਲਾਂ ਕਈ ਬੰਦਿਆਂ ਨੇ ਇਸ ਮਸਲਿਆਂ ਤੇ ਆਵਾਜ਼ ਚੁੱਕੀ ਆ ਪਰ ਉਹ ਸਾਰਿਆਂ ਦੀ ਆਵਾਜ਼ਾਂ ਦਬਾ ਦਿੱਤੀਆਂ ਗਈਆਂ ਉਹ ਮਰ ਗਏ ਆ ਬੰਦੇ ਬੰਦਾ ਸਿੱਧਾ ਹੀ ਆਡੀਓ 'ਚ ਨਾਂ ਲੈ ਰਿਹਾ ਕਿ ਧਾਮੀ ਨੇ ਕਿਹਾ ਸਰੂਪ ਸਿੰਘ ਨੂੰ ਕਲੀਨ ਚਿੱਟ ਦੇ ਦਿਓ ਪ੍ਰਧਾਨ ਸਾਹਿਬ ਕਹਿੰਦੇ ਕਿ ਕਲੀਨ ਚਿੱਟ ਦੇ ਦਿਓ ਹਾਂ ਮੈਂ ਆਡੀਓ ਪਈ ਹੈ ਮੇਰੇ ਕੋਲ ਜਿਹਨੂੰ ਛੱਕ ਕੇ ਮੈਂ ਸੁਣਾ ਦਿੰਦਾ सिख कौम साडा साथ ना दूगी आपां फिर चोले ला के फिर अहीं जो करना फिर अहीं करी जावांगे फिर सानूं किदां तुसीं डक लोगे ये धमकी होगी अध्यात्मिकता के नाँ के उत्ते बहुत सारे यहोजे प्रचारक ने बहुत सारे यहोजे अखौती बाबे ने जिहड़े अजकल बहुत कुछ करदे पए ने अज ही नहीं शुरू होया बहुत देर तो इस तरह चलता आ रहा पर यहोजे बाबयां दा भांडा फोड़ समय समय से हुंदा रहिंदा और एक यहोजे बाबे की कहानी लैके साडे नाल एक यहोजा व्यक्ति मौजूद है जिन्हां दा अपना भी यूट्यूब चैनल है उस उत्ते लगातार यहोजियां वीडियोज़ पाउंदे रहिंदे ने पंथ दे पंथ वास्ते यहोजियां वीडियोज़ पाउंदे रहिंदे ने पंथ की चढ़दी कला वास्ते पाउंदे रहिंदे ने क्योंकि यहोजी पोल्यूशन जिहड़ा वह पंथ के अंदर फैल चुकिया साडे नाल हरमनजीत सिंह मौजूद ने उन्होंने गुलाब सिंह नाँ के एक व्यक्ति का एक बाबे का जिक्र किया जिहड़ा बाबा हुण तक बहुत कुछ करता आया बहुत कांड करता आया वह भी जानते हैं की है तो हुण उस तों बाद की कुछ उन्होंने वापर रहा प्रैस कॉन्फ्रेंस करन दी लोड़ क्यों पै गई ये भी जानते हैं हरमन जी बहुत स्वागत धन्यवाद जी एक गुलाब सिंह नाँ के तुसी बाबे का जिक्र किया बहुत देर तो सुरखियां दे विच भी हैगा आ पर उहदा ते थोड़ा एनकाउंटर किस तरह होया आ तुसी उसनू किस तरह जानते हो और थोड़ा उहदे ते की इन्फलुएंस है उहदा तुहाडे ते की है ये जरा दस्सो मैं उहनू सिर्फ मीडिया सोशल मीडिया के थ्रू जानदा तो काफ़ी ज़्यादा वधिया आवाज़ ही सुन च बहुत वधिया लगता है मैं काफ़ी उहदे गाने गुणे सुनदा रहा क्योंकि शब्द कीर्तन वगैरह नहीं गाँव गाने गाँव तो मैं काफ़ी सुनता रहा तो साडे नाल दे भी बंदे सुनते रहे फिर हौली हौली पता लग्या कि ये बंदा जिहड़ा है करैक्टर दा साफ नहीं है ये जादू टोने करदा ते तांत्रिक आ ते जिहदे खलासे वो आप कर चुके ते फिर उत्थों साडी जिहड़ी खोज इहदे प्रति जारी हुंदी आ ते काफ़ी चीज़ां जिहड़ियां सामने आउंदियां जिहड़ियां आपां एक एक करके अज भी चिंतक कीतियां ने मैं उही चीज़ों बारे तुहाडे नाल गल करूँगा क्योंकि एक पासे तुसीं तांत्रिक कहिंदे पए उन्हां नूं उन्हें आप कबूल किया आ और दूजे पासे कहा कि करैक्टर दा चंगा नहीं हैगा इस बारे जरा जानकारी दिओ हर एक चीज़ ते आउंदे आ पर शुरू तो शुरू कर मैं तुम दस्या कि करैक्टर बारे इन्हें खुद ही कहता कि मैं अज तक कोई भी मेरा शरीर बिल्कुल कायम है मैं अज तक कोई भी कोई दुष्कर्म नहीं किया अच्छा। तो करैक्टर तो मेरे एलीगेशन सारा कुछ उत्थे सिद्ध हो जाते हैं अपना सीधा मेडिकल कराए ठीक है तो अही तो फोटो तो सारिया जनतक कर ही दित्तियां ने तो मैं मेरे को आडियो कुड़ी दियां चैटां पईयां ने जिन्हां जिन्हां दे नाले दे संबंध ने जिन्ना ना इस बंदे दा मेडिकल हो गया इहदा नार्को टेस्ट हो गया तो मैनूं लगता कि 100 दे करीब भावें कुड़ियां निकल आउण जिन्हां दे नाले दे संबंध रहे आ इहदी थोड़े दिन पहलां एक आडियो भी चली हैगी एक किसी सिंघ वल्लों पाई गई इह एडा तगड़ा अपने आप नूं शिकारी समझदा सामने इहदे कुड़ी कोई दीवान सुणदी पई सी इन्हें अपने किसी चेले को भेजे दीवान तो बाद कि उन्होंने मेरा नंबर दिया कुड़ी ने इन्हें नंबर दिता तो बाद एक दूजे ने गलबात इन्हें स्टार्ट होगी वॉइस मैसेज सारे जनतक होए पे आ कि किदा उन्हें गलबात करता किदा उन्होंने कहता वो कनेडा वाले हो सारिया मतलब ये प्रचारकों की हरकत तो है नहीं प्रचारक नूं तो मतलब नहीं उन्होंने तो अपने गुरु साहब के गुणगान नाल मतलब है उन्होंने तो पता नहीं कि अगे भावें कनेडा वाला बैठा भावें अमरीका वाला बैठा ये सिर्फ इस करके कि बंदा वेख लिया कि हुण सामी तगड़ी आ वह भी तां कीता क्योंकि वह जदों उन्होंने घर वाले ने मिलाया कि ये परिवार साडा कनेडा तो आया ਤਾਂ ਕਰਕੇ ਫਿਰ ਦੇਖ ਲਿਆ ਕਿ ਬਈ ਇਹ ਸਾਮੀ ਮੋਟੀ ਹੈ ਇਹ ਫਾਇਦੇ ਵਾਲੀ ਹੈ ਤੇ ਇਹਨੂੰ ਕਿਸੇ ਤਰੀਕੇ ਨਾਲ ਆਪਣੀਆਂ ਗੱਲਾਂ 'ਚ ਲਿਆਂਦਾ ਜਾਏ ਅੱਛਾ ਬਾਣਾ ਵੀ ਪਾਉਂਦਾ ਆ ਬਾਣਾ ਪਾ ਕੇ ਦੁਸ਼ਕਰਮ ਵੀ ਕਰਦਾ ਆ ਬਲਾਤਕਾਰ ਵੀ ਕਰ ਰਿਹਾ ਆ ਨਾਲ ਪੈਸੇ ਵੀ ਵੱਟ ਰਿਹਾ ਆ ਪਖੰਡ ਵੀ ਕਰ ਰਿਹਾ ਇਹਦੇ ਬਾਰੇ ਦੱਸੋ ਬਿਲਕੁਲ ਕਰ ਰਿਹਾ ਜੀ ਸਾਰੇ ਕੰਮ ਕਰਦਾ ਬਾਣਾ ਬਾਣਾ ਤਾਂ ਪਾਉਂਦੇ ਆ ਕਿਉਂਕਿ ਸਾਡੀ ਕੌਮ ਕੋਲ ਪੈਸਾ ਬਹੁਤ ਆ ਅਸੀਂ ਬਹੁਤ ਜ਼ਿਆਦਾ ਇਮੋਸ਼ਨਲ ਬੰਦੇ ਆ ਜਦੋਂ ਆਪਾਂ ਕਿਸੇ ਨੂੰ ਦੇਖਦੇ ਆ ਕਿਸੇ ਛੋਟੀ ਉਮਰ ਵਾਲੇ ਨੂੰ ਆਪਾਂ ਦੇਖਦੇ ਆ ਬੜਾ ਸੋਹਣਾ ਗਾਉਂਦਾ ਤੇ ਆਪਾਂ ਝੱਟ ਹੀ ਉਹਨੂੰ ਪੈਸੇ ਉਹਦੇ ਤੋਂ ਸੁੱਟ ਦਿੰਦੇ ਆ ਅਸੀਂ ਪੈਸੇ ਦੀ ਪਰਵਾਹ ਨਹੀਂ ਕਰਦੀ ਸਾਡੀ ਕੌਮ ਇਸ ਕਰਕੇ ਇਹਨਾਂ ਨੇ ਦੇਖਿਆ ਕਿ ਜੇ ਸਿੱਖਾਂ ਨੂੰ ਬੇਵਕੂਫ ਬਣਾਉਣਾ ਸਭ ਤੋਂ ਵਧੀਆ ਤਰੀਕਾ ਹੈ ਬਾਣਾ ਪਾ ਲਓ
ਠੀਕ ਹੈ। ਅਤੇ ਇਹ ਸਭ ਤੋਂ ਵਧੀਆ ਰਾਹ ਹੈ ਪੈਸੇ ਕਮਾਉਣ ਦਾ। ਅੱਜ ਦੀ ਡੇਟ 'ਚ ਤੁਸੀਂ ਦੇਖ ਲਓ ਕਿ ਜੇ ਚੰਗਾ ਮੋਟਾ ਪੈਸਾ ਕਮਾਉਣਾ ਜਾਂ ਲੀਡਰ ਬਣ ਜਾਓ ਅਤੇ ਜਾਂ ਬਾਬੇ ਬਣ ਜਾਓ, ਉਸੇ ਤਹਿਤ ਇਹ ਬੰਦੇ ਆਉਂਦੇ ਨੇ। ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਨੂੰ ਦੱਸੇ ਕਿ ਅੰਮ੍ਰਿਤ ਕਿੱਥੋਂ ਛਕਿਆ ਹੋਇਆ, ਠੀਕ ਹੈ। ਅੱਛਾ ਇੱਕ ਇਹ ਵੀ ਗੱਲ ਇਹਨੇ ਕਹੀ, ਇਹਨੇ ਕਹੀ ਕਿ ਬਾਜਵਾ ਸਾਡੇ 'ਤੇ ਉਂਗਲਾਂ ਚੁੱਕਦਾ ਵਾ ਅਤੇ ਇਹਨੇ ਆਪ ਅੰਮ੍ਰਿਤ ਛਕਿਆ ਹੋਇਆ। ਮੈਂ ਤੁਹਾਨੂੰ ਦੱਸ ਦਿੰਦਾ ਕਿ ਮੇਰੇ ਫਾਦਰ ਸਾਹਿਬ ਇੰਡੀਅਨ ਆਰਮੀ ਦੇ ਰਿਲੀਜੀਅਸ ਟੀਚਰ ਰਹੇ ਆ, ਇਹ ਤਾਂ ਜਾਲੀ ਸੰਤ ਨੇ, ਉਹਨਾਂ ਨੇ ਤਾਂ ਸਿੱਖ ਧਰਮ ਦੇ ਉਹ ਟੀਚਰ ਰਹੇ ਆ, ਉਹਨਾਂ ਨੇ ਆਰਮੀ ਨੂੰ ਗਿਆਨ ਦਿੱਤੇ, ਉਹਨਾਂ ਨੇ ਸਾਰੇ ਚਾਰੇ ਧਰਮਾਂ ਦਾ ਉਹਨਾਂ ਨੂੰ ਗਿਆਨ, ਠੀਕ ਹੈ। ਅਤੇ ਮੈਂ ਬਹੁਤ ਛੋਟਾ ਸੀਗਾ ਜਦੋਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਛਕਿਆ, ਮੈਂ ਸ਼੍ਰੀ ਸਾਹਿਬ ਪਾਈ ਹੋਈ ਹੈ, ਠੀਕ ਹੈ, ਇਹ ਦੇਖੋ ਤੁਹਾਡੇ ਸਾਹਮਣੇ, ਠੀਕ ਹੈ ਜੀ। ਮੈਨੂੰ ਇਹਨਾਂ ਨੂੰ ਬਾਕੀ ਸਰਟੀਫਿਕੇਟ ਮੈਂ ਇਹਨਾਂ ਤੋਂ ਥੋੜ੍ਹੀ ਲੈਣਾ, ਪਰ ਇਹਨੂੰ ਦੱਸ ਰਿਹਾ ਕਿ ਇਹ ਕਈਆਂ ਨੂੰ ਕਹਿੰਦੇ ਲੈ ਇਹਨੇ ਅੰਮ੍ਰਿਤ ਨਹੀਂ ਛਕਿਆ, ਆਪਾਂ ਅੰਮ੍ਰਿਤ ਛਕਿਆ। ਮੇਰੇ ਸਾਰੇ ਜਿੰਨਾ ਪਰਿਵਾਰ ਹੈ, ਚਾਚੇ ਤਾਏ ਵੀ, ਕੋਈ ਵੀ ਕੋਈ ਖਾਂਦਾ ਪੀਂਦਾ ਹੀ ਨਹੀਂ, ਸਾਨੂੰ ਇਹੋ ਜਿਹਾ ਨੂੰ ਦੱਸਣ ਦੀ ਲੋੜ ਨਹੀਂ ਹੈ। ਇਹਨਾਂ ਨੇ ਸਿਰਫ ਸਾਨੂੰ ਬਣਾਇਆ ਬੇਵਕੂਫ਼ ਕਿ ਇਹ ਬੰਦੇ ਇੱਦਾਂ ਬੇਵਕੂਫ਼ ਬਣ ਜਾਂਦੇ ਆ, ਇਸ ਤਰੀਕੇ ਨਾਲ ਇਹਨਾਂ ਕੋਲ ਪੈਸਾ ਹੜਪਿਆ ਜਾ ਸਕਦਾ। ਫਿਰ ਦੂਜੀ ਗੱਲ ਇਹਨੇ ਇਹ ਦੇਖਿਆ ਕਿ ਇੱਕ ਉਹ ਵੀ ਤਬਕਾ ਹੈਗਾ ਜਿਹੜਾ ਜਾਦੂ ਟੋਣਿਆਂ ਨੂੰ ਮੰਨਦਾ। ਇੱਕ ਤਾਂ ਹੋ ਗਏ ਜਿਹੜੇ ਸਿੱਖ ਪਿਓਰ ਸਿੱਖ ਹੋ ਗਏ ਜੀ, ਉਹ ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਮੰਨਦੇ। ਇਹਨੇ ਦੇਖਿਆ ਕਿ ਹੁਣ ਦੂਜੀ ਆਡੀਅੰਸ ਵੀ ਚੱਕੋ ਜਿਹੜੀ ਜਾਦੂ ਟੋਣਿਆਂ ਨੂੰ ਮੰਨਦੀ ਹੈ, ਇਹਨੇ ਉਹ ਚੁੱਕਣੀ ਸਟਾਰਟ ਕਰਤੀ। ਫਿਰ ਇਹਨੇ ਇੱਕ ਬਾਬੇ ਕੋਲ ਜਾਦੂ ਟੋਣੇ ਵੀ ਸਿੱਖੇ, ਉਹਦੀ ਵੀ ਸਾਡੇ ਕੋਲ ਫੋਟੋ ਹੈਗੀ, ਉਹ ਕੱਢਿਓ ਸ਼ਾਇਦ ਹੋਏਗੀ, ਉਹ ਫੋਟੋ ਵੀ ਸਾਡੇ ਕੋਲ ਹੈਗੀ ਜਿਹਦੇ ਬੰਦੇ ਨੇ ਕੋਈ ਕੰਮ ਸਿੱਖਿਆ। ਅਤੇ ਇਹਨੇ ਆਪ ਵੀ ਤਾਂ ਆਪਣੇ ਇੰਟਰਵਿਊ 'ਚ ਕਿਹਾ ਕਿ ਮੈਂ ਕੰਮ ਸਿੱਖਿਆ, ਠੀਕ ਹੈ। ਇਹ ਥੋੜ੍ਹੇ ਦਿਨ ਪਹਿਲਾਂ ਹੀ ਬੰਗਲਾ ਮੁਖੀ ਦਾ ਇਹਨੇ ਹਵਨ ਕੀਤਾ ਮੇਰੀ ਜ਼ਬਾਨ ਬੰਦ ਕਰਾਉਣ ਵਾਸਤੇ, ਇਹਦੇ ਘਰ 'ਚੋਂ ਹੀ ਮੈਨੂੰ ਫੋਨ ਆਇਆ, ਉਹ ਕਹਿੰਦੇ ਭਾਅ ਜੀ ਸੁਚੇਤ ਰਹੋ, ਇੱਦਾਂ ਦਾ ਤੁਹਾਡੇ ਤੁਹਾਡੇ 'ਤੇ ਵੀ ਤਾਂਤਰਿਕ ਵਿੱਦਿਆ ਦਾ ਪ੍ਰਯੋਗ ਹੋ, ਹਾਂਜੀ ਕਰ ਰਿਹਾ। 3 ਦਿਨ ਕਹਿੰਦੇ ਬੈਠਾ ਰਿਹਾ ਅਤੇ ਮੈਂ ਕੋਈ ਗੱਲ ਨਹੀਂ ਲਾ ਲੈਂਦਾ ਜ਼ੋਰ, ਕੋਈ ਚੱਕਰ ਨਹੀਂ, ਮੂੰਹ ਤਾਂ ਨਹੀਂ ਬੰਦ ਹੋਇਆ ਲੱਗਦਾ। ਹਾਂ ਨਾ ਨਾ, ਸਾਡੇ ਤਾਂ ਅਸਰ ਹੀ ਨਹੀਂ ਹੁੰਦਾ, ਅਸੀਂ ਬੜੇ ਢੀਠ ਹਾਂ, ਅਸੀਂ ਤਾਂ ਜੋ ਸੱਚ ਆ ਉਹ ਦੱਸ ਰਹੇ ਹਾਂ। ਅੱਛਾ, ਗੁਲਾਬ ਸਿੰਘ ਬਾਰੇ ਜੇ ਗੱਲ ਕਰੀਏ, ਤੁਹਾਨੂੰ ਕਦੋਂ ਤੁਸੀਂ ਆਪ ਕਿਹਾ ਕਿ ਤੁਸੀਂ ਇਹਦੇ ਗਾਣੇ ਸੁਣਦੇ ਸੀ ਪਹਿਲਾਂ ਸਾਰਾ ਕੁਛ, ਤੁਹਾਨੂੰ ਕਦੋਂ ਪਤਾ ਲੱਗਣ ਲੱਗਿਆ ਕਿ ਇਹ ਬੰਦਾ ਬਲਾਤਕਾਰ ਕਰਦਾ? ਮੈਂ ਬਹੁਤੇ ਜ਼ਿਆਦਾ ਵੀ ਨਹੀਂ ਸੁਣਦਾ, ਮਤਲਬ ਉਦਾਂ ਸੁਣਦਾ। ਇਹ ਭਾਅ ਜੀ ਇਹ ਪਤਾ ਕਿੱਦਾਂ ਲੱਗਿਆ ਕਿ ਇੱਕ ਇਹਦੇ ਨਾਲ ਹੀ ਇੱਕ ਸਿੰਘ ਸੀਗਾ, ਸ਼ੁਰੂਆਤ ਉੱਥੋਂ ਹੁੰਦੀ ਆ, ਇਹਦੇ ਨਾਲ ਇੱਕ ਸਿੰਘ ਸੀਗਾ, ਉਹਨੇ ਉਹ ਵੀ ਮੇਰਾ ਮਿੱਤਰ, ਹਾਂਜੀ ਫਤਿਹ ਸਿੰਘ, ਉਹਨੇ ਮੈਨੂੰ ਦੱਸਿਆ, ਕਹਿੰਦਾ ਭਾਅ ਜੀ ਇਹ ਬੰਦਾ ਜਿਹੜਾ ਹੈ ਨਾ ਇਹ ਟੂਣੇ ਟਾਣੇ ਕਰਦਾ ਅਤੇ ਇਹਨੇ ਬੜੇ ਇੱਦਾਂ ਦੇ ਕੰਮ ਕੀਤੇ ਆ। ਮੈਂ ਪਹਿਲਾਂ ਯਕੀਨ ਨਹੀਂ ਕੀਤਾ, ਮੈਂ ਕਿਹਾ ਯਾਰ ਫਤਿਹ ਕੋਈ ਪਰੂਫ ਹੋਏਗਾ ਦੱਸੀ, ਹੈ ਨਾ। ਉਹਨੇ ਪਰੂਫ ਉਹਦੇ ਕੋਲ ਹੈਗੇ, ਉਹਨੇ ਸਾਰੇ ਮੈਨੂੰ ਦੱਸੇ, ਉਹਨੇ ਵੀਡੀਓ ਦਿਖਾਈਆਂ, ਆਡੀਓ ਦਿਖਾਈਆਂ, ਉਹਨੇ ਦਿਖਾਇਆ ਭਾਅ ਜੀ ਹਾਂ ਤੁਹਾਡੇ ਸਾਹਮਣੇ ਹਵਨ ਕਰਦਾ, ਠੀਕ ਹੈ। ਜਿਹੜਾ ਕਹਿੰਦਾ ਜਿਹੜਾ ਬਾਬਾ ਸ਼੍ਰੀ ਚੰਦ ਜੀ ਦਾ ਨਾਮ ਲੈ ਕੇ ਅਤੇ ਉਹਨਾਂ ਦੇ ਨਾਮ ਦਾ ਸਹਾਰਾ ਲੈ ਕੇ ਕਿ ਬਚਣ ਦੀ ਕੋਸ਼ਿਸ਼ ਕਰਦਾ, ਪਰ ਇੱਦਾਂ ਦਾ ਕੁਛ ਨਹੀਂ ਹੈ, ਠੀਕ ਹੈ ਜੀ। ਇਹ ਨਾ ਅਗਲਿਆਂ ਨੂੰ ਕਹਿੰਦਾ ਸੀਗਾ ਕਿ ਬੰਗਲਾ ਮੁਖੀ ਦਾ ਸਾਰਾ ਹਮਲਾ, ਮਾਰਕੁੱਟ ਵੀ ਕੀਤੀ ਸੀ ਫਤਿਹ ਸਿੰਘ ਨਾਲ ਹੀ, ਸ਼ਾਇਦ ਕੀਤੀ ਸੀ, ਉਹ ਵੀ ਦੱਸਿਓ ਜਰਾ। ਕਈਆਂ ਨੇ ਆ, ਪਰ ਉਹ ਹਿੰਮਤ ਵਾਲਾ ਮੁੰਡਾ ਸੀਗਾ, ਠੀਕ ਹੈ, ਉਹਨੇ ਕਾਰਵਾਈ ਕਰਾਈ। ਇਕੱਲੇ ਇਹ ਨਹੀਂ, ਉਹਦੇ 'ਚ ਸਰੂਪ ਸਿੰਘ ਦਾ ਮੁੰਡਾ ਇਨਵੋਲਵ ਸੀਗਾ, ਉਹਨਾਂ ਨੇ ਕੜੇ ਮਾਰ ਮਾਰ ਕੇ ਉਹਦਾ ਸਿਰ ਪਾੜਿਆ, ਇਹ ਪੂਰਾ ਸਿਰ ਪਾੜਿਆ, ਸਾਡੇ ਕੋਲ ਫੋਟੋਆਂ ਅਵੇਲੇਬਲ, ਹਾਂਜੀ ਪੂਰਾ ਸਿਰ ਪਾੜਤਾ ਉਹਦਾ, ਲਹੂ ਲਹਾਣ ਕਰ ਔਰ ਸੁੱਟਦਾ, ਅੱਛਾ ਜੀ, ਮਾਰ ਕੇ ਸੁੱਟਦਾ। ਕੋਈ ਕਾਰਨ ਹੋਏਗਾ ਐਡੀ ਵੱਡੀ ਵਾਰਦਾਤ ਕਰਤੀ, ਇਹੋ ਹੀ ਜਿਹੜੀਆਂ ਫੋਟੋਆਂ, ਅੱਛਾ ਫੋਟੋਆਂ ਸਾਹਮਣੇ ਲਿਆਂਦੀਆਂ ਤਾਂ ਉਹਦਾ ਬਦਲਾ, ਹਾਂਜੀ ਉਸੇ ਕਰਕੇ, ਅੱਛਾ ਕਿ ਇਹਨੇ ਸਾਡੀ ਜਿਹੜੀਆਂ ਵੀਡੀਓ ਫੋਟੋਆਂ ਜਨਤਕ ਕਰਤੀਆਂ, ਠੀਕ ਹੈ। ਅਤੇ ਇਹ ਜਿੰਨਾ ਜੁੰਡਲੀ ਹੈ ਨਾ, ਇਹ ਸਾਰੇ ਤੁਹਾਨੂੰ ਦੱਸਿਆ ਕਿ ਸਾਰੇ ਚੋਰ ਆ, ਸਾਰਿਆਂ ਨੂੰ ਇਹੋ ਹੀ ਡਰ ਰਹਿੰਦਾ ਕਿ ਕਿਤੇ ਕੋਈ ਬੰਦਾ ਪਰਦਾ ਫਾਸ਼ ਨਾ ਕਰਦੇ। ਦੇਖੋ ਮੇਰੇ ਤੋਂ ਪਹਿਲਾਂ ਕਈ ਬੰਦਿਆਂ ਨੇ ਇਸ ਮਸਲਿਆਂ 'ਤੇ ਆਵਾਜ਼ ਚੁੱਕੀ ਆ, ਪਰ ਉਹ ਸਾਰਿਆਂ ਦੀ ਆਵਾਜ਼ਾਂ ਦਬਾ ਦਿੱਤੀਆਂ ਗਈਆਂ, ਉਹ ਮਰ ਗਏ ਆ ਬੰਦੇ, ਅੱਜ ਅਵੇਲੇਬਲ ਨਹੀਂ ਹੈਗੇ, ਬੜੇ ਇੱਦਾਂ ਦੇ ਬੰਦੇ ਆ ਜਿਹੜੇ, ਮਤਲਬ ਕਹਿ ਰਹੇ ਹੋ ਕਿ ਇੰਨੇ ਬੰਦੇ ਮਰਵਾ ਦਿੱਤੇ? ਹਾਂਜੀ, ਗੁਲਾਬ ਸਿੰਘ ਦੀ ਮੈਂ ਇਕੱਲੇ ਦੀ ਗੱਲ ਨਹੀਂ ਕਰ ਰਿਹਾ, ਜਿਹੜੀ ਇਹ ਜੁੰਡਲੀ ਹੈ ਨਾ, ਇਹਨਾਂ ਨੇ ਪਹਿਲਾਂ ਵੀ ਜਿਹੜੇ ਬੰਦੇ ਉੱਠ ਜਾਂਦੇ ਸੀ ਨਾ, ਜਾਂ ਉਹਨਾਂ ਦਾ ਐਕਸੀਡੈਂਟ ਕਰਾ ਦਿੱਤਾ ਜਾਂਦਾ ਸੀ। ਮੈਂ ਤੁਹਾਨੂੰ ਦੱਸ ਰਿਹਾ ਰਾਤ ਦੀ ਗੱਲ ਹੀ ਦੱਸ ਰਿਹਾ ਕਿ ਕੀ ਗੇਮਾਂ ਚੱਲਦੀਆਂ ਪਈਆਂ ਸਾਡੇ, ਕਿੱਦਾਂ ਘਰਦਿਆਂ ਨੂੰ, ਮੇਰੇ ਫਾਦਰ ਸਾਹਿਬ ਨੂੰ ਟੌਰਚਰ ਕਰ ਰਹੇ ਆ, ਮੇਰੇ ਬ੍ਰਦਰ ਨੂੰ, ਮੇਰੇ ਚੈਨਲ ਵਾਲਿਆਂ ਨੂੰ, ਜਿਹੜੇ ਮੇਰੇ ਨਾਲ ਰਹਿੰਦੇ ਆ ਮੇਰੇ ਮਿੱਤਰ ਯਾਰ ਦੋਸਤ, ਉਹਨਾਂ ਦੇ ਵੀ ਨੰਬਰ ਕੱਢ ਕੁੱਟ ਕੇ ਇੱਧਰੋਂ ਉੱਧਰੋਂ ਲੱਭ ਲੁੱਭ ਕੇ, ਕਿਉਂਕਿ ਸਾਡੀ ਆਦਤ ਹੈ ਕਿ ਜੇ ਕਮੈਂਟ 'ਚ ਕੋਈ ਕਹੇ ਨਾ ਕਿ ਹਾਂ ਵੀ ਤੂੰ ਆਪਣਾ ਨੰਬਰ ਦੇ, ਤਾਂ ਅਸੀਂ ਚੁੱਕ ਕੇ ਨੰਬਰ ਦੇ ਦਿੰਦੇ ਹਾਂ ਕਿ ਲੈ ਤੂੰ ਕਰ ਲੈ ਜਿਹੜੀ ਗੱਲ ਕਰਨੀ, ਅਸੀਂ ਕਿਹੜਾ ਝੂਠੇ ਹਾਂ। ਉਹਨਾਂ ਸਾਰਿਆਂ ਨੂੰ ਤੰਗ ਕਰਦੇ ਆ ਕਿ ਤੂੰ ਨਾ ਕੱਲ੍ਹ ਗਿਆ ਅਤੇ ਤੈਨੂੰ ਐਂ ਕਰ ਦਾਂਗੇ, ਤੂੰ ਗਿਆ ਤੇਰਾ ਮੁੰਡਾ ਮਾਰ ਦਾਂਗੇ, ਇਹ ਸਾਰੀਆਂ ਗੱਲਾਂ ਪਤਾ ਕਰਦੇ ਜਿਹਦੀ ਆਪਾਂ ਇਕੱਲੀ ਇਕੱਲੀ ਰਿਕਾਰਡਿੰਗ ਸਾਂਭ ਕੇ ਰੱਖੀ ਹੈ, ਜਿਹਦੀ ਇਨਵੈਸਟੀਗੇਸ਼ਨ ਪੁਲਿਸ ਜਿਹੜੀ ਉਹ ਕਰ ਰਹੀ ਆ। ਅੱਛਾ, ਇਹ ਵੀ ਆਪਾਂ ਗੱਲ ਕਰਦੇ ਹਾਂ ਕਿ ਤੁਹਾਡੇ ਨਾਲ ਤੇ ਕੀ ਕਿੱਦਾਂ ਦਾ ਉਪਯੋਗ ਹੁੰਦਾ ਪਿਆ ਇਸ ਵੇਲੇ, ਪਰ ਗੱਲ ਇਹ ਹੈ ਕਿ ਤੁਸੀਂ ਇਹ ਵਿੱਚ ਇਹ ਵੀ ਐਲੀਗੇਸ਼ਨਸ ਲੱਗੇ, ਬੀਬੀ ਵੀ ਅਜਾਈ ਸੀ ਕਿ ਉਹਨੇ ਵੀ ਐਲੀਗੇਸ਼ਨ ਲਾਏ ਨੇ ਕਿ ਬਲਾਤਕਾਰ ਕੀਤਾ ਜਾ ਰਿਹਾ, ਕੋਸ਼ਿਸ਼ਾਂ ਹੋ ਰਹੀਆਂ ਨੇ ਜਾਂ ਕੀਤਾ ਵੀ ਜਾ ਰਿਹਾ, ਉਸ ਬਾਰੇ ਵੀ ਦੱਸਿਓ ਕਿ ਤੁਹਾਨੂੰ ਕੀ ਕੁਝ ਪਤਾ ਇਸ ਬਾਬੇ ਬਾਰੇ, ਕਿ ਉਹਨੇ ਕੀ ਕੁਝ ਕੀਤਾ ਔਰ ਤੁਹਾਨੂੰ ਉਹ ਪਤਾ ਕਦੋਂ ਲੱਗਣਾ ਸ਼ੁਰੂ ਹੋਇਆ? ਮੈਂ ਤੁਹਾਨੂੰ ਦੱਸਿਆ ਕਿ ਜਦੋਂ ਆਪਾਂ ਇਹਦੀ ਪਹਿਲੀ ਵੀਡੀਓ ਪਾਈ ਹੈ ਨਾ, ਉਸ ਤੋਂ ਬਾਅਦ ਬਹੁਤ ਲਗਾਤਾਰ ਕੌਲਾਂ ਆਉਣੀਆਂ ਸ਼ੁਰੂ
कहानी च ट्विस्ट उदों वड्डे आउंदे जदों इहदा खुद इहदा एक कोई इहदी फैमिली दे विचों परिवार दे विचों कोई ओड़ मोड़ दे विचों कोई मैंबर वड्डियां वड्डियां चीज़ां साडे लई कढ के लै के आउंदा क्योंकि वह खुद भी इहदा पीड़त ही। ठीक है, इस बंदे ने अपने रिश्तेदार नहीं बख्शे, उन्हां ते भी जादू टोने कराए ने। ठीक है, सिर्फ अपने वस च करन पैसे हड़पन दे चक्कर दे विच उन्हां नूं खुद उन्हां नूं विपता च पा के उन्हां दे घर समान सुट के खुद ही उन्हां दे हल करन लई उन्हां कोल पैसे लैने। फिर जदों उह समान सारा साडे कोल आया फिर असीं सोचिआ कि हुण आपां इहदे ते चुप नहीं रह सकदे, आपां सारियां जनतक करनियां। फिर आपां वन बाय वन जिहड़ियां उह जनतक करी गए हैं ते जदों हुण कीते जदों इह जीरकपुर वाली कुड़ी आ जिहदे नाल एडा वड्डा उहदा नुकसान होया जिदां उहने इक भरोसा कीता इहदे ते ते इहदे नाल गड्डी च बहि के आ गई ते उहदे नाल दुष्कर्म करन दी कोशिश कीती गई तो अपनी हिम्मत नाल ही बच गई। ठीक है, इदां फिर असीं वन बाय वन एक्सपोज करिए अगे वी करदे रहना क्योंकि इह अज दी डेट च इह इस समाज दे विच ना बहुत तगड़ा है क्रिमिनल बंदा, बहुत तगड़ा क्रिमिनल बंदा। वह गल वक्री है कि लोग डर जाते ये कोल, तो मैं लोगों को भी कहना चाहना कि हाँ ये जड़े नकली संत है गुंडे ही ने पर तुहानू इन्हां को डरन की लोड़ नहीं है। जे तुसीं बोल सकते हो ना ये तुहाडा कख नहीं बिगाड़ सकते, ये तुहानू धमकियां दे सकते हो। देखो अज अं सड़क से तुरे जाइए जां कुते भी, मैं हुण गल कर रहा भावें मैनूं हुणे हार्ट अटैक हो जाए मौत दा ते पता नहीं, तो आपां अपनी गल करके मरीए इन्हां तों डर के क्यों मरना। जिहड़े जिहड़े बंदिआं नूं जो भी पता मैं तो सारिआं नूं कहना चाहुंदा कि खुल के एक वारी दस दो, घबराउण दी लोड़ नहीं, कख नहीं कर सकते। तुहाडा ओडी वी इक ऑडियो कहिंदे उन्होंने सामने लिआंदी है, तुसीं वी 2-2 लख रुपए दे विच राजीनामे करन नूं मनदे पए, उहदा की मामला सर? जिहड़ी आडियो आ उही आडियो मैं तुहानूं दस रहा कि सरूप सिंह ने अपने 2 मसलिआं च वरती, एक उहने गोलीकांड कीता उहदे च उही आडियो वरती। मैं पिछे वीडियो दे विच कहा कि उह आडियो जिहड़ियां फेक साबित होईआं, फेक साबित किद्दां होईआं कि उह आडियो गलत मसलिआं ते वरतीआं गईआं। पर तुसीं उहदे विच हैगे हो, 2 लख रुपए की गल हो रही है, तुहाडी आवाज़ हैगी है, 2 लख की जिहड़ी गल हो रही है उह इन्हां ने जिहड़ा सिर पाड़िया, इन्हां दा आपसी जिहड़ा उहदे च समझौता होया उह गलबात हो रही है। जदों जिहड़ी सन दे विच 2019-20 दे विच जदों उहदा सिर पाड़दा, ठीक है, उदों दीआं उह गल्लां बातां हुंदीआं इन्हां दीआं आपस च। मैं तुहानूं दस रहा कि 2 साल पहलां ते सरूप सिंह ने उह पाई है। अच्छा, ये मतलब गलबात फतेह सिंह नूं 2 लख देण दी सीगी ना कि कोई होर है? हाँ, वह भी फतेह सिंह कह रहा। अच्छा, कि मेरा तो इन्ना तो मेरा नुकसान हो गया, मैं इन्होंने किहड़े हिसाब नाल राजीनामा कर लाँ। ठीक है, वह अगले तो सिर पर क्योंकि ये सारे चोर इकट्ठे हो गए, वह भाजी वह कला पोता अपनी माँ नूं पालन वाला, अपनी भैन नूं, अपने भरा नूं पालन वाला, 3 जी पालन वाला, वह कला बच्चा है। अच्छा, वह तो एडे संत आ के उहदे घर जाके धावा बोलते हैं कि तू कर राजीनामा, तू कर राजीनामा, तो वह की करे? ठीक है, तो फिर वह जो खर्चा बनता ही वो तो उन्होंने दिता जाना है, वह भी उन्होंने जी सही पैसे जोड़े वो नहीं मिले। ठीक है, अच्छा, उस मामले में एक पास रखते हैं। हूँ मैं आ भी जानना चाहना क्योंकि एक बाणेधारी हुई बाणेधारिया इंसान जिन्हें बाणा पाया होया श्री साहब भी पाँदा है अपने प्रोग्राम करता है, वह इंसान बलात्कार करता पाया, वह यह इल्ज़ाम है, वह इंसान टूने टोटके करता पाया, उसते यह इल्ज़ाम है और कि इस बारे उपर तक पहुँच नहीं की गई, शिकायत नहीं की गई SGPC नूं, अकाल तख्त साहब जाके पहुँच की गई होवे, किस तरह का कुछ नहीं किया गया? देखो, श्री अकाल तख्त साहब नूं मैं पहले भी चिट्ठियां लिख चुके, मेलां कर चुके इन्हां नूं, मैं तुहानूं दस्सिया कि जिहड़े अगे पड़ताल कमेटी वाले हुंदे ना श्री अकाल तख्त साहब, देखो साडे वास्ते सब तो एंड आ, साडे तो सब तो वड्डी सुप्रीम पावर आ कि उही जो करे सब तो वधिया करे। ठीक है, पर जिहड़े अगे बंदे लाए जांदे आ ना उह बंदे विक जांदे आ। ठीक है, जिहदे सबूत वजों मैं तुहानूं एक फोटो दिखा चुकिया, श्री अकाल तख्त साहब नूं भी कुछ बंदे गुमराह करन दी कोशिश करदे आ कि आ देखो जी अहीं गए जी उहदे च कुछ नहीं निकलिया, बंदा सीधा ही आडियो च ना लै रहा कि धामी ने कहा सरूप सिंह नूं क्लीन चिट दे दो, प्रधान साहब कहिंदे कि क्लीन चिट दे दो। हाँ, मैं आडियो पई है मेरे को, जिहनूं शक है मैं सुना दिंदा। ठीक है जी, वो खुद कह रहा वा कि धामी साहब का फोन आ गया जी, हुण आपां कुछ कर नहीं सकते। मैं अज तो 1.5-2 साल पहला महाराज के सरूप गैब होने का मुद्दा चुकया है, अज तक किसी ने मैनूं दस्या वा कि कित्थे महाराज का सरूप, हुण मैं सत्कार कमेटी तो है नहीं, मेरे कोई पावर नहीं, मैं तो आम बंदा, मैं तो तुहानूं बोल के दस सकदा कि बई यह कांड हो गया, इहदी जांच पड़ताल करो। जिहड़े असीं वड्डे अहुदिआं ते बिठाए आ सारी जिम्मेवारी उहनां दी बणदी है, पर साडी बड़ी बदकिस्मती है कि जिहड़े साडे कुछ क रुतबिआं ते बैठे आ ना बंदे उह सही तरीके नाल एक्शन नहीं लैंदे। गुलाब सिंह दे नाल तुसीं हरजीत सिंह दा नाम मिलिया सी, इहनां दोवां दा की रिलेशन है, हरजीत सिंह कौण आ? सारे काले कम्मां दे विच इक्को ने दोने। मैं तुहानूं दस्सिया कि उह बंदा जिते बलात्कार दे आरोप ने, FIR उहदे ते दर्ज आ। ठीक है, उह कहिंदा जी इहदी इनकुआरी चल रही, उहदी कोई इनकुआरी नहीं चल रही, साध बनिया फिरदा, लोकी पैरी पिंदे। बिल्कुल, ये ड्रामे ने इन्हां दे लुट्टण दा तरीका है, तो मैं तुहानूं दस्सिया कि इन्हां तो वधिया तरीका ही इहो ही है कि जे सिखां नूं लुट्टणा है, साडे मैं तुहानूं दस्सिया साडे जिगरे एडे ने, पैसे देण लग्गे परवाह नहीं करदे, जे लुट्टणा है बाणा पा लो,
ਤੇ ਬਸ ਚੋਰ ਬਾਣੇ ਪਾ ਪਾ ਕੇ ਬੈਠੇ ਔਰ ਜਿਹੜੇ ਸੰਤ ਚੰਗੇ ਸੰਤ ਮਹਾਂਪੁਰਖ ਹੈਗੇ ਨੇ ਉਹਨਾਂ ਨੂੰ ਇਹਨਾਂ ਨੇ ਬਦਨਾਮ ਕੀਤਾ। ਅੱਛਾ ਤੁਸੀਂ ਵੀਡੀਓ ਪਾਤੀ ਗੁਲਾਬ ਸਿੰਘ ਦੇ ਖਿਲਾਫ ਹਰਜੀਤ ਸਿੰਘ ਦੇ ਖਿਲਾਫ, ਉਸ ਤੋਂ ਬਾਅਦ ਕੀ ਤੁਹਾਡੇ ਤੱਕ ਪਹੁੰਚ ਹੋਈ ਹੈ? ਤੁਹਾਡੇ ਤੱਕ ਗੁਲਾਬ ਸਿੰਘ ਪਹੁੰਚਿਆ, ਤੁਹਾਡੇ ਕੋਲ ਆਇਆ ਜਾਂ ਤੁਸੀਂ ਉਹਦੇ ਕੋਲ ਗਏ ਜਾਂ ਤੁਹਾਡੀ ਕੋਈ ਆਪਸੀ ਰਾਬਤਾ ਹੋਇਆ, ਕੁਝ ਵੀ ਗੱਲ ਹੋਈ? ਨਹੀਂ ਨਹੀਂ, ਇਹਨੇ ਕੀ ਕੀਤਾ, ਇਹ ਦਫ਼ਤਰ ਆਇਆ, ਮੈਂ ਕੋਈ ਸਮਝੌਤਾ ਨਹੀਂ ਕੀਤਾ। ਇਹ ਦਫ਼ਤਰ ਆਇਆ ਸੀ ਤੁਹਾਡਾ? ਦਫ਼ਤਰ ਆਇਆ ਸੀ, ਦਫ਼ਤਰ ਆਇਆ ਸੀਗਾ, ਇਹਨੇ ਮੇਰੇ ਕੋਲ ਸਾਰੀ ਸੀਸੀਟੀਵੀ ਫੁਟੇਜ, ਹਰ ਚੀਜ਼ ਮੇਰੇ ਕੋਲ ਪਈ ਹੈ ਉਹਦੀ, ਠੀਕ ਹੈ। ਦਫ਼ਤਰ ਆਇਆ, ਤਰਲੇ ਮਿੰਨਤਾਂ ਕੀਤੀਆਂ, ਆਪਾਂ ਕੋਈ ਸਮਝੌਤਾ ਨਹੀਂ ਕੀਤਾ। ਮੈਂ ਆਦਤ ਨਹੀਂ ਆ, ਮੈਂ ਸਮਝੌਤਾ ਮੈਂ ਨਹੀਂ ਕਰ ਸਕਦਾ। ਮੈਂ ਇੱਕੋ ਗੱਲ ਉਦੋਂ ਵੀ ਕਹੀ ਸੀ ਕਿ ਸ਼੍ਰੀ ਅਕਾਲ ਤਖ਼ਤ ਸ਼੍ਰੀ ਅਕਾਲ ਤਖ਼ਤ ਸਾਹਿਬ ਜਾ, ਉੱਥੇ ਜਾ ਕੇ ਆਪਣੇ ਗੁਨਾਹ ਦੱਸ ਅਤੇ ਉਹਦੀ ਮਾਫ਼ੀ ਮੰਗ, ਜੋ ਅਕਾਲ ਤਖ਼ਤ ਸਾਹਿਬ ਫੈਸਲਾ ਕਰੂਗਾ ਆਪਾਂ ਵੀਡੀਓ ਡਿਲੀਟ ਕਰ ਦਾਂਗੇ। ਅੱਛਾ, ਮੈਰੋ ਵੀ ਮੰਨਦਾ ਕਿ ਇਹਨੇ ਗਲਤੀਆਂ ਕੀਤੀਆਂ, ਗੁਲਾਬ ਵੀ ਮੰਨਦਾ ਵਾਰ ਵਾਰ ਇਹਨੇ ਗਲਤੀਆਂ ਕੀਤੀਆਂ ਨੇ, ਮੈਂ ਗਲਤੀਆਂ ਕੀਤੀਆਂ ਨੇ, ਮੇਰੇ ਕੋਲ ਪੁਰਾਣੀਆਂ ਗਲਤੀਆਂ ਹੋ ਗਈਆਂ ਜੀ, ਫਿਰ ਕੀ ਹੋ ਗਿਆ ਜੀ, ਹੋ ਗਈਆਂ, ਉਦੋਂ ਤਾਂ ਮੈਂ ਸੰਤ ਨਹੀਂ ਗਾ, ਉਦੋਂ ਤਾਂ ਮੈਂ ਨਹੀਂ, ਆਪੇ ਮੰਨਦੇ ਆ। ਇਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਜੇ ਇੱਦਾਂ ਕਰਨਾ ਤਾਂ ਅਸੀਂ ਚੋਲੇ ਲਾ ਦਿੰਦੇ ਹਾਂ, ਮਤਲਬ ਤੁਸੀਂ ਚੋਲੇ, ਤੁਹਾਨੂੰ ਪਤਾ ਵਾ ਕਿ ਅਸੀਂ ਇਹ ਕੰਮ ਜੇ ਚੋਲਿਆਂ 'ਚ ਕਰਾਂਗੇ ਤਾਂ ਸਾਡੀਆਂ ਗਲਤੀਆਂ ਨੇ, ਮਤਲਬ ਉਹ ਇਹ ਤਾਂ ਇਹਨਾਂ ਨੂੰ ਚੋਲੇ ਲਾਉਣੇ ਹੀ ਪੈਣੇ ਆ। ਜੇ ਇਹ ਇੱਦਾਂ ਚੋਲੇ ਨਾ ਲਾਉਣਗੇ ਲੋਕਾਂ ਨੇ ਛਿੱਤਰ ਮਾਰ ਮਾਰ ਲਾ ਦੇਣੇ ਨੇ, ਜੋ ਇਹਨਾਂ ਦੀਆਂ ਹਰਕਤਾਂ ਨੇ। ਆਪੇ ਤਾਂ ਦੱਸ ਰਹੇ ਆ ਵੀਡੀਓ 'ਚ ਕਿ ਜੇ ਤੁਸੀਂ ਇੱਦਾਂ ਕਰੋਗੇ ਸਿੱਖ ਕੌਮ ਸਾਡਾ ਸਾਥ ਨਾ ਦਊਗੀ, ਆਪਾਂ ਫਿਰ ਚੋਲੇ ਲਾ ਕੇ ਫਿਰ ਅਸੀਂ ਜੋ ਕਰਨਾ ਫਿਰ ਅਸੀਂ ਕਰੀ ਜਾਵਾਂਗੇ, ਫਿਰ ਸਾਨੂੰ ਕਿੱਦਾਂ ਤੁਸੀਂ ਡੱਕ ਲਓਗੇ? ਇਹ ਧਮਕੀ ਹੋ ਗਈ ਹੈ ਨਾ ਕਿ ਅਸੀਂ ਚੋਲੇ ਫਿਰ ਚੋਲੇ ਲਾ ਦਾਂਗੇ, ਫਿਰ ਅਸੀਂ ਜਿਹੜੇ ਮਰਜ਼ੀ ਕਾਲੇ ਕੰਮ ਕਰੀਏ ਫਿਰ ਤੁਸੀਂ ਬੋਲ ਨਹੀਂ ਸਕਦੇ। ਇਹਨਾਂ ਦੀਆਂ ਗੱਲਾਂ ਤੋਂ ਪਤਾ ਲੱਗਦਾ, ਉਹ ਗੱਲਾਂ ਮੈਂ ਤਾਂ ਨਹੀਂ ਨਾ ਕਹੀਆਂ, ਪਰਸੋਂ ਇਹਨਾਂ ਨੇ ਆਪਣੇ ਇੰਟਰਵਿਊ 'ਚ ਕਿਹਾ। ਅੱਛਾ, ਤੁਹਾਡੇ ਪੈਰੀ ਵੀ ਪੈ ਗਿਆ, ਦਫ਼ਤਰ ਆ ਕੇ ਤੁਹਾਨੂੰ ਮਿੰਨਤਾਂ ਵੀ ਕਰ ਲਈਆਂ, ਹੁਣ ਉਹ ਤਾਂ ਲੰਘ ਗਿਆ, ਉਸ ਤੋਂ ਬਾਅਦ ਕੋਈ ਧਮਕੀ ਧਮਕੀ ਤਾਂ ਨਹੀਂ ਆਈ? ਬੜੀਆਂ ਧਮਕੀਆਂ ਆਈਆਂ ਜੀ, ਮੈਂ ਪਤਾ ਨਹੀਂ, ਅਣਗਿਣਤ ਕਾਲਾਂ ਨੇ, ਬਹੁਤ ਕੁਛ ਧਮਕੀਆਂ ਆਈਆਂ ਮੇਰੇ ਕੋਲ, ਜਿਹਦੀ ਪੁਲਿਸ ਵੈਰੀਫਿਕੇਸ਼ਨ ਕਰ ਰਹੀ ਹੈ, ਵੱਡੇ ਵੱਡੇ ਗੈਂਗਾਂ ਵੱਲੋਂ ਧਮਕੀਆਂ ਆਈਆਂ, ਅਤੇ ਮੈਂ ਤਾਂ ਹਜੇ ਤੱਕ ਗੈਂਗ ਦਾ ਨਾਂ ਨਹੀਂ ਲਿਆ। ਗੁਲਾਬ ਸਿੰਘ ਨੇ ਕਿਹਾ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ, ਮੈਨੂੰ ਤਾਂ ਹਜੇ ਗੈਂਗ ਦਾ ਪਤਾ ਹੀ ਨਹੀਂ, ਇਹਨੇ ਕਿਹਾ ਕਿ ਜੈਪਾਲ ਭੁੱਲਰ ਵੱਲੋਂ ਗੈਂਗ ਵੱਲੋਂ ਧਮਕੀ ਆਈ ਹੈ। ਇਹ ਆਪ ਦੱਸਦਾ, ਇਹਦੇ ਤੋਂ ਸਿੱਧਾ ਸਾਫ਼ ਸਾਬਤ ਹੁੰਦਾ ਕਿ ਸਾਰੀ ਧਮਕੀ ਇਹਨੇ ਦਵਾਈ ਹੈ। ਸਾਡੀ ਕੋਈ ਵੀਡੀਓ ਕੱਢ ਕੇ ਦਿਖਾ ਦਿਓ ਜਿਸ 'ਚ ਹਰਮਨ ਬਾਜਵੀ ਨੇ ਕਿਹਾ ਹੋਏ ਕਿ ਜੈਪਾਲ ਭੁੱਲਰ ਵੱਲੋਂ ਗੈਂਗ ਵੱਲੋਂ ਧਮਕੀ ਆਈ ਹੈ। ਇਹ ਬੰਦਾ ਸਾਰਾ ਕੁਛ ਇਹ ਆਪ ਕਰਾ ਰਿਹਾ, ਇਹਨਾਂ ਦੇ ਸਾਰੀ ਜੁੰਡਲੀ ਜਿਹੜੀ ਆ ਉਹ ਕਰਵਾ ਰਹੀ ਆ, ਅਤੇ ਕਈ ਚੀਜ਼ਾਂ ਕੱਲ੍ਹ ਕਈ ਚੀਜ਼ਾਂ ਸਾਹਮਣੇ ਆਈਆਂ ਜਿਹੜੀ ਮੇਰੀ ਇਹਨਾਂ ਨੇ ਸਪਾਰੀ ਦਿੱਤੀ ਆ ਮੈਨੂੰ ਮਾਰਨ ਵਾਸਤੇ। ਉਹਦੇ ਵਿੱਚ ਇਹਨਾਂ ਦੇ ਵੱਡੇ ਵੱਡੇ ਚੋਰ ਬਾਬੇ ਜਿਹੜੇ ਆ ਉਹ ਕਈ ਸ਼ਾਮਿਲ ਨੇ, ਆਉਂਦੇ ਦਿਨਾਂ 'ਚ ਉਹ ਵੀ ਜਨਤਕ ਕਰ ਦੇਣੇ ਨੇ। ਯਾਨੀ ਕਿ ਹੋ ਰਿਹਾ ਪ੍ਰੋਗਰਾਮ ਤੁਹਾਨੂੰ ਮਾਰਨ ਦਾ? ਹਾਂਜੀ ਹਾਂਜੀ, ਬਿਲਕੁਲ ਜੀ। ਇਹ ਵੀ ਗੱਲ ਮੈਂ ਸੰਗਤ ਨੂੰ ਦੱਸ ਦੇਣੀ ਚਾਹੁੰਦਾ ਕਿ ਬਾਕੀ ਦੇਖੋ ਸਵਾਸ ਗੁਰੂ ਸਾਹਿਬ ਦੇ ਹੱਥ ਆ, ਅੱਜ ਜਾਣ ਕੱਲ੍ਹ ਜਾਣ ਕਦੇ ਵੀ ਜਾ ਸਕਦੇ, ਕੋਈ ਗੱਲ ਨਹੀਂ ਹੈਗੀ, ਪਰ ਇਹਨਾਂ ਦੀ ਪੂਰੀ ਤਿਆਰੀ ਆ ਕਿ ਕਿਸੇ ਤਰੀਕੇ ਨਾਲ ਇਹ ਸਾਰਾ ਜਿਹੜਾ ਇਹਦਾ ਮੂੰਹ ਬੰਦ ਕਰਨ ਦਾ ਇੱਕੋ ਇੱਕ ਤਰੀਕਾ, ਕਿਉਂਕਿ ਇਹਨਾਂ ਨੇ ਪੋਲੀਟੀਸ਼ੀਅਨ ਪਾ ਕੇ ਦੇਖ ਲਏ, ਠੀਕ ਹੈ, ਇਹਨਾਂ ਨੇ ਬਾਬੇ ਪਾ ਕੇ ਵੇਖ ਲਏ ਵੱਡੇ ਤੋਂ ਵੱਡੇ, ਮੇਰਾ ਰਿਸ਼ਤੇਦਾਰ ਕੋਈ ਨਹੀਂ ਛੱਡਿਆ, ਮੇਰਾ ਸੱਜਣ ਮਿੱਤਰ ਕੋਈ ਨਹੀਂ ਛੱਡਿਆ, ਪੈਸਿਆਂ ਦੀ ਔਫਰਾਂ ਦੇਖ ਲਈਆਂ, ਕਿਸੇ ਤਰੀਕੇ ਨਾਲ ਮੈਂ ਵਿਕਿਆ ਨਹੀਂ। ਹੁਣ ਫਿਰ ਐਂਡ ਤਾਂ ਇਹੋ ਹੀ ਬਚਦਾ ਕਿ ਇਹਨੂੰ ਮਾਰ ਦਿਓ ਅਤੇ ਕੰਮ ਮੁੱਕੇ, ਠੀਕ ਹੈ ਜੀ। ਇਹ ਸਾਰੀ ਗੇਮ ਇੱਦਾਂ ਖੇਡੀ ਜਾ ਰਹੀ ਹੈ। ਤੁਸੀਂ ਕਾਰੋਬਾਰ ਕੀ ਕਰਦੇ ਹੋ ਭਾਈ ਸਾਹਿਬ? ਮੇਰਾ ਭਾਜੀ, ਮੇਰਾ ਖਾਸ ਜਿਹੜਾ ਮੇਰਾ ਕੰਮ ਹੈ ਔਰਗੈਨਿਕ ਫਾਰਮਿੰਗ ਦਾ ਮੈਂ ਕੰਮ ਕਰਦਾ, ਠੀਕ ਹੈ। ਜਿਹੜੇ ਇਹ ਚੈਨਲ ਆ ਇਹਦੇ ਵਿੱਚ, ਇਹ ਚੈਨਲ ਜਿਹੜੇ ਆ ਮੇਰੇ ਫਾਦਰ ਸਾਹਿਬ ਦੇ ਆ, ਠੀਕ ਹੈ, ਅਤੇ ਇਹਦੇ 'ਚ ਮੈਂ ਆਪਣੇ ਹਿਸਾਬ ਨਾਲ ਜਿਹੜੀਆਂ ਹੁੰਦੀਆਂ ਵੀਡੀਓ ਮੈਂ ਪਾ ਦਿੰਦਾ। ਤੁਹਾਡੇ ਫਾਦਰ ਦੇ ਇਹ ਚੈਨਲ? ਸਾਰੇ ਮੇਰੇ ਫਾਦਰ ਦਾ ਕੰਮ। ਆਹੀ ਜਾਣਨਾ ਚਾਹੁੰਦਾ ਹਾਂ ਕਿਉਂਕਿ ਇੱਕ ਪਾਸੇ ਤੁਹਾਡਾ ਬਿਜ਼ਨਸ ਹੈਗਾ ਆ, ਆਮ ਇਨਸਾਨ ਸੋਚਦਾ ਕਿ ਭਾਈ ਮੇਰੇ ਕੋਲ ਬਿਜ਼ਨਸ ਹੈਗਾ, ਸਾਡਾ ਕੀ ਲੈਣਾ ਦੇਣਾ, ਅਸੀਂ ਆਪਣਾ ਕੰਮ ਦੇਖੀਏ, ਘਰ ਸਵਾਰੀਏ, ਅੱਗਾ ਸਵਾਰੀਏ। ਤੁਸੀਂ ਹੁਣ ਆਪਣੀ ਜਾਨ ਵੀ ਖਤਰੇ 'ਚ ਪਈ ਹੋਈ ਹੈ, ਤੁਹਾਡੇ ਪਰਿਵਾਰ ਦੀ ਵੀ ਹੋਵੇਗੀ ਓਬਵੀਅਸਲੀ ਹੈ, ਤੁਹਾਨੂੰ ਐਂ ਨਹੀਂ ਲੱਗ ਰਿਹਾ ਕਿ ਕਿੱਥੇ ਫਸ ਗਏ ਆਪਾਂ? ਨਹੀਂ, ਅਸੀਂ ਤਾਂ ਤੁਹਾਨੂੰ ਦੱਸਿਆ ਕਿ ਸਾਨੂੰ ਤਾਂ ਇਹ ਚੀਜ਼ਾਂ ਵਿਰਾਸਤ 'ਚ ਮਿਲੀਆਂ ਨੇ। ਮੇਰੇ ਫਾਦਰ ਸਾਹਿਬ ਰਿਲੀਜੀਅਸ ਟੀਚਰ ਨੇ, ਠੀਕ ਹੈ, ਉਹਨਾਂ ਨੇ ਆਰਮੀ ਦੇ ਵਿੱਚ ਸਿੱਖੀ ਪ੍ਰਚਾਰ ਦੀ ਡਿਊਟੀ ਕੀਤੀ ਹੈ, ਠੀਕ ਹੈ, ਸੈਂਟਰ ਦੇ ਵਿੱਚ ਉਹਦੀਆਂ ਵੱਡੀਆਂ ਵੱਡੀਆਂ ਡਿਊਟੀਆਂ ਉਹਨਾਂ ਦੀਆਂ ਲੱਗਦੀਆਂ ਰਹੀਆਂ। ਸਾਨੂੰ ਇਹ ਚੀਜ਼ਾਂ ਇਹਨਾਂ ਤੋਂ ਸਿੱਖਣ ਦੀ ਲੋੜ ਨਹੀਂ, ਸਾਨੂੰ ਸਾਰੀਆਂ ਚੀਜ਼ਾਂ ਪਿੱਛੋਂ ਹੀ ਮਿਲੀਆਂ ਹੋਈਆਂ ਨੇ। ਅਸੀਂ ਤਾਂ ਸਿਰਫ ਉਹਨੂੰ ਅੱਗੇ ਆਪਣੀ ਜਿੰਨੇ ਕੁ ਜੋਗੇ ਹੈਗੇ ਹਾਂ, ਅਸੀਂ ਤਾਂ ਬਹੁਤੀਆਂ ਫੜਾ ਨਹੀਂ ਮਾਰਦੇ, ਜਿੰਨੇ ਜੋਗੇ ਹੈਗੇ ਹਾਂ ਉਨੇ ਕੁ ਕਰ ਰਹੇ ਹਾਂ, ਔਰ ਮੈਂ ਔਰ ਮੇਰੀ ਟੀਮ ਮੇਰੇ ਨਾਲ ਦੇ ਜਿੰਨੇ ਆ ਨਾ ਸਾਰੇ ਚੜ੍ਹਦੀ ਕਲਾ ਵਾਲੇ ਸਿੰਘ, ਮੈਂ ਇਕੱਲਾ ਤਾਂ ਹੈ ਨਹੀਂ ਇੱਥੇ, ਮੈਂ ਇਕੱਲਾ ਤਾਂ ਕੁਛ ਨਹੀਂ ਕਰ ਸਕਦਾ, ਜਿੰਨੇ ਆਪਣੇ ਨਾਲ ਸਿੰਘ ਮੁੰਡੇ ਜਿੰਨੇ ਨੇ ਸਾਰੇ ਹੀ ਇਸੇ ਲਾਈਨ ਵਾਲੇ ਆ, ਸਾਰਿਆਂ ਦਾ ਪਿਛੋਕੜ ਧਾਰਮਿਕ, ਉਹਨਾਂ ਦੇ ਫਾਦਰ ਧਾਰਮਿਕ ਸੰਸਥਾ ਕਿਸੇ ਧਾਰਮਿਕ ਚੀਜ਼ ਨੂੰ ਬਿਲੋਂਗ ਕਰਦੇ ਆ, ਤਾਂ ਕਰਕੇ ਆਪਾਂ ਸਾਰੇ ਤੁਰੇ ਹੋਏ ਹਾਂ, ਸਾਡੇ 'ਚ ਕੋਈ ਵੀ ਬੰਦਾ ਉੱਦਾਂ ਦਾ ਨਹੀਂ ਹੈਗਾ। ਦੱਸਦੇ ਤੁਹਾਨੂੰ ਅੱਜ ਵੀ ਧਮਕੀ ਆਈ ਹੈ? ਹਾਂਜੀ ਬਿਲਕੁਲ ਆਈ, ਇਹੋ ਕਿ ਉੱਥੇ ਪਹੁੰਚੋ ਨਾ, ਪ੍ਰੈਸ ਕਾਨਫਰੰਸ ਨਾ ਕਰੋ, ਗੱਲ ਬਾਹਰ ਨਾ ਨਿਕਲੇ। ਉਹਨਾਂ ਨੇ ਇੱਥੋਂ ਤੱਕ ਕਿਹਾ ਵਾ ਕਿ ਜਦੋਂ ਤੂੰ ਵੜ ਗਿਆ ਅੰਦਰ ਤੈਨੂੰ ਉਦੋਂ ਗੋਲੀਆਂ ਨਾ ਭੰਦਣਾ, ਰਿਕਾਰਡਿੰਗ ਪਈ ਮੇਰੇ ਕੋਲ, ਹਾਂ, ਨਾਲ ਦੀ ਨਾਲ ਮੈਂ ਉਹ ਅੱਗੇ SSP ਸਾਹਿਬ ਨੂੰ ਭੇਜਤੀ, ਕਹਿੰਦੇ ਜਦੋਂ ਤੂੰ ਪਹੁੰਚ ਗਿਆ ਉਸੇ ਟਾਈਮ ਤੈਨੂੰ ਗੋਲੀਆਂ ਨਾ ਭੰਦਣਾ, ਤੂੰ ਜਾਈ ਸਹੀ ਕਿਤੇ ਜਾਣਾ,
की कुछ करता रहा वो सब कुछ जाने, पर इल्ज़ाम बलात्कार के लगे से, इल्ज़ाम लगे से जबर जना दे, और जड़िया कुड़िया के नाल जिन्हों की जिंदगी खराब की है उस अखौती बाबे ने, उन्होंने एक साढ़े नाल मौजूद ने। बीबी जी माफ़ करना थानू लाइमलाइट से लिया पै रहा है, माफ़ करना थानू कैमरे से लिया पै रहा, पर सब तो पहला अपना नाम दस्यो, उस तो बाद आपां गलबात शुरू करां। नरेंद्र कौर, कित्थों दे वसनीक हो? वैसे मैं ब्लॉक अमृतसर तो करती हाँ, रेंदे असी चंडीगढ़ तनास च। हाँ जी, अच्छा थोड़ा जिक्र आ रहा, तुसी आप जिक्र किया कि गुलाब सिंह बाबा ते उहदे नाल दे जिहड़े हरजीत सिंह हैगे ने उन्होंने थोड़े नाल कुछ गलत वतीरा किया, उस बारे जरा जानकारी दिओ। देखो हरजीत सिंह जिहड़ा, मैं खैर शब मेरे मुँह चो सब लफ्ज चढ़िया होया कि सिख परिवार चो बिलोंग करन दे बजौलत असी सिख लग जांदा, पर सिख है नहीं, सिख तो कट देना चाहिए, सिख नहीं गया। मैं सॉरी, इतने मैं माफ़ी मंगती हूँ, जो मैं सिंह कहती मैं गलत माफ़ी मंगती हूँ संगत को। हरजीत है जिहड़ा, ये मतलब कि इहनू पंजाबी हुण मैं किहड़ा इहनू शब्द बोला भी, मैं कुछ ना बो उहदे जिन्नियां भी गालां कढ लां उन्नियां ही थोड़ियां, तो ना ही उहदे वास्ते कुछ शब्द रह गया मेरे को बोलण वास्ते, पर उहनू मैं किहड़े तरीके दे नाल उहनू किस तरीके नाल मैं बोलां। शुरुआत जिहड़े असीं मिले सीगे, असीं लॉकडाउन खुले नवां नवां जिहा शुरुआत लॉकडाउन खुलिया सीगा जदों असीं उहनू मिले, जिद्दां उहदे संपर्क च असीं आए, ठीक है। असीं दवाई लैण गए घरों, तो उत्थे गड्डी लगी सीगी अरदास टीवी पंजाबी चैनल दे उत्ते, उहदे लोगो लग्गिया सी इक ओंकार दा, चलो लंगर लग्गिया सीगा, प्रसाद छकिया। हूँ मैं शॉर्ट च गल करा, खैर मेरा ये जी गल बहुत हर कई काफ़ी वीडियो के जी है जिक्र हो चुका है, तकरीबन संगतान ने सुन चुके सारे, तो ये जदों ही वो मिल लें कुछ समा पै गया, विसाखी वाला आंदा जड़ा कांड हों, विसाखी वाला दिन है 2021 की गल है ना, हाँ वह विसाखी वाला दिन है। तो ये मैं कहता असं उ दफ्तर च बैठे हाँ, कहता कि तुम सेवा करन जाना है, खुड्डा लाहौर है, खुडे लौरे सेवा करन जाना, तुसी जाओ तुसी अपने उत्थे मैं ना गुरुद्वारे दे लागे जाके फोन कर दिओ। मैं कहा विसाखी वाला दिन है, शायद मतलब गुरुद्वारे च कोई सेवा होएगी तो मैं चलेगी। मैं गुरुद्वारे जाके फोन किया भी बाबा जी मैं तो इत्थे पहुँच गई हाँ, कहिंदे मैं आ रहा, चलो हरजीत बारे की गल जिन्हें मतलब अपना गलत किया। अच्छा वो फिर उत्थे जो असीं पहुँचे, मैं पहुँच के गल की फोन किया, तो ये खुडे लौरे तीन मंजिली कोठी आ, वह मतलब बिल्डिंग जी आ, कोठी नहीं कह सकते उन्हों, सिंपल जी बिल्डिंग है। उत्थे गया चाबी फड़ाई रूम की, कहिंदा उपर शा पौड़ियां ते चढ़ जाओ, मैं चलेगी। मतलब मैं उस समय तो इस बंदे लिए सोच भी नहीं सकती कि यदि इन्नी घटिया सोच होगी। ये जो मैं कुंडे खोल के तो मैं अंदर बैठी हूँ, मैं क्या बाबा जी गंद तो इन्ना कमरे च है नहीं, झाड़ू कितने आ, वैसे चलो कर दें, चलो सफाई की कोई गल नहीं, सेवा आ। तो इन्हें जो जाके मतलब हरकत जी की टच किया वा बच्चों की मावं, मैं कोई है ना समझ गई, मैं क्या भी अज तुहाड़ी सोच कुछ होर है, अच बाबिया वाली सोच नहीं, मैं तो एक तुहाड़ा एक शागिरदा तुहाड़ा बच्चा वा, तो भी तुसी इदा ना चंगा नहीं लगती गल, भी मैं इस सोच के नहीं आई। मैनू बहुत इस समय तो दिल हूँ भी गल समा याद आता तो दिल जड़ा है ना तड़कन वध जाती है, भी होया की कि मैं तो सोच भी नहीं सकती। अच्छा जी करद्या करद्या जदों तक्का मुड़की होगी समझ गए तुसी, तो इन्हें उदों मैनू धमकी दी है, कहिंदा कि जे मैं कृपाण पौनी जानदा तो मैं चलाउणी भी जानदा। हाँ फिर कहिंदा कि घोड़ा दब्बण ते बहुता टाइम नहीं लगता, घोड़े का भी इन्हें मतलब मैनू उस समय तो पता नहीं भी घोड़े का मतलब, वो तो फिर जो बाद गल पता लगा भी ये घोड़ा दब्बण के रफल रुफल की कोई पिस्तौल की कोई दिंदा होना धमकी, भी यह घोड़ा दब्बण से कोई टाइम नहीं लगता। करद्या करद्या ये जड़ी गल हुई, उस तो बाद मैं 2 महीने मतलब जड़ा मैं घटती घटती घट गई हाँ, तो सरदार जी मैनू कहन लग गए कि तू दफ्तर क्यों नहीं जाती, तो मैं ये इन्ना कोना तो मतलब प्रभावक सीगे ना हसबेंड, ये इन्हां दी सोच इदा दी ही ना कि ये मैनू छड़ सकदे सी, कर वो संत ते भरोसा जिन्ना सीगा वो छड़ नहीं सी सकदे, मतलब इन्ना उन्हूं मानदे सी कि वो साडा बाबा वा साडा रब आ। हौली हौली करद्या करद्या जदों गल निकल गई ना, फिर मैं अपने जेठ दे मौजूदे च मैं कह भी नहीं मैं तुहानूं इदा नहीं दस सकदी, फिर तुसीं भाजी नूं बुलाओ ते फिर मैं तुहानूं कुछ दसूं मैं क्यों नहीं दफ्तर च जांदी। जांदी सीगी, वीडियो भी मैं बनाउंदी सी, मैनूं इत्थे पुलिस ने भी सवाल किए कि जदों तुहाडे नाल इह आ गल हो गई तुसीं क्यों गए। देखो जी मैं उस चीज़ नूं मौके दा प्रूफ किवें बना सकदी सी जदों मेरे जान ते मणी सी, क्योंकि मैं उस मौके पर तो सोच भी नहीं सकती कि बाबा मेरे नाल इदां करूगा, कि मैनूं उह इन्ना बच्चिआं वांगू समझदे सी। मैनूं उहदा खुद का वर्डिंग है, कहिंदा सी मतलब डरदी नहीं गी, इह इक मर्द है,
अज मैं जो उन्हें मैंने कहा है ना मैं मर्द आ तो मैं अज मर्द का जिगरा लैके सामने हुई हाँ जिहड़ियां तीन नाल होर कुड़ियां सीगियां ਉਹ ਜਿਹੜੀਆਂ ਪਹਿਲਾਂ ਕਹਿੰਦੀਆਂ ਸੀ ਵੀ ਸਾਨੂੰ ਉਹ ਰਜੀਤ ਕਹਿੰਦਾ ਵਾ ਕਿ ਜਦੋਂ ਤੂੰ ਰਾਤ ਨੂੰ ਨਹਾਉਂਦੀ ਹੁੰਦੀ ਆ ਨਾ ਬਿਨਾਂ ਕੱਪੜਿਆਂ ਤੋਂ ਵੀਡੀਓ ਕਾਲ ਕਰਿਆ ਕਰ ਮਤਲਬ ਹੋਰ ਵੀ ਕੁਛ ਗੱਲਾਂ ਕਿ ਸ਼ਾਇਦ ਮੈਂ ਮੇਰੇ ਤੁਸੀਂ ਹੈ ਨਾ ਭਰਾ ਮੈਂ ਨਹੀਂ ਗੱਲ ਕਰ ਸਕਦੀ ਸ਼ਰਮ ਆਉਂਦੀ ਗੱਲ ਕਰਦਿਆਂ ਅਤੇ ਇੱਦਾਂ ਦੀਆਂ ਗੱਲਾਂ ਕਿ ਜਿਹੜੀਆਂ ਮੈਂ ਦੱਸ ਹੀ ਨਹੀਂ ਸਕਦੀ ਉਹ ਤਿੰਨ ਕੁੜੀਆਂ ਭੱਜ ਗਈਆਂ ਹੁਣ ਉਹਨਾਂ ਦੇ ਫੋਨ ਬੰਦ ਹੋ ਗਏ ਉਹ ਜਿਹੜੀਆਂ ਹਟ ਗਈਆਂ ਮੈਂ ਨਾ ਕੁੜੀਆਂ ਦਾ ਵੀ ਨਾਮ ਨਹੀਂ ਲੈਂਦੀ ਚਲੋ ਕੋਈ ਗੱਲ ਨਹੀਂ ਮੇਰੇ 'ਤੇ ਬਣੀਆਂ ਮੈਂ ਚੱਲ ਰਹੀ ਹਾਂ ਅਤੇ ਇਹ ਇੱਦਾਂ ਦਾ ਜਿਹੜਾ ਸਮਾਂ ਆ ਗਿਆ ਨਾ ਇਹ ਤਾਂ ਭਿਆਨਕ ਹੀ ਸਮਾਂ ਆ ਗਿਆ ਵੀ ਉਹ ਬਾਣੇ ਦੇ ਵਿੱਚ ਇਨਸਾਨ ਨਹੀਂ ਸੀ ਉਹ ਇਨਸਾਨ ਨਹੀਂ ਗੀ ਬਾਣੇ ਦੇ ਵਿੱਚ ਉਹ ਤਾਂ ਇੱਕ ਭੂਤ ਆ ਗੰਦੀ ਇੰਨੀ ਗੰਦੀ ਸੋਚ ਘਟੀਆ ਜਿਹਨੇ ਇੱਕ ਲੇਡੀ ਨੂੰ ਇੱਕ ਟਕੇ ਦਾ ਦਰਜਾ ਦੇ ਤਾ ਉਹਨੇ ਕਿਹਾ ਵੀ ਇਹ ਇੱਕ ਟਕੇ ਦੀ ਔਰਤ ਮੈਨੂੰ ਕੀ ਕਰ ਸਕਦੀ ਆ ਜਿੱਦਣ ਮੈਂ ਇਸ ਕਾਰਵਾਈ ਵੱਲ ਚੱਲ ਗਈ ਹਾਂ ਵੀ ਜੇ ਤੂੰ ਮੇਰੇ ਗੁਰੂ ਤੋਂ ਵੀ ਮਾਫ਼ੀ ਨਹੀਂ ਮੰਗਣੀ ਤਾਂ ਕੋਈ ਗੱਲ ਨਹੀਂ ਫਿਰ ਜੋ ਹੋਣਾ ਹੀ ਉਹ ਤਾਂ ਗਿਆ ਹੋ ਜਾਂ ਫਿਰ ਮਰਿਆ ਜਾਂ ਇਹ ਆਰ ਜਾਂ ਪਾਰ ਹੈ ਨਹੀਂ ਉਹ ਤਾਂ ਸਮਝ ਆ ਗਈ ਕਿ ਚਲੋ ਠੀਕ ਹੈ ਇਹ ਸਾਰਾ ਕੁਝ ਹੋਇਆ ਔਰ ਤੁਸੀਂ ਉਹਦੇ ਖਿਲਾਫ਼ ਖੜੇ ਹੋ ਪਰ ਗੱਲ ਇੱਥੇ ਆ ਕੇ ਖੜਦੀ ਆ ਕਿ ਤੁਸੀਂ ਹਰਜੀਤ ਸਿੰਘ ਦੇ ਤਾਲੁਕ 'ਚ ਕਿੱਦਾਂ ਹੈ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਹਾਂ ਭਾਈ ਇਹ ਬਾਬਾ ਆ ਔਰ ਤੁਹਾਡਾ ਸਾਰਾ ਪਰਿਵਾਰ ਇੱਕਦਮ ਉੱਧਰ ਨੂੰ ਹੋ ਗਿਆ ਇੱਕ ਤਾਂ ਦੱਸਿਆ ਨਾ ਕਿ ਇੱਕਦਮ ਜਿੱਦਾਂ ਉਹ ਬਾਣੇ 'ਤੇ ਪ੍ਰਭਾਵਿਤ ਹੋ ਗਏ ਨਾ ਕਿਉਂਕਿ ਗੁਰੂ ਸਾਹਿਬ ਦਾ ਬਾਣਾ ਹੀ ਇੱਦਾਂ ਗਾ ਕਿ ਵੀ ਉਹਦੇ 'ਤੇ ਪ੍ਰਭਾਵਿਤ ਹੋ ਜਾਂਦਾ ਸ਼ਾਇਦ ਜੇ ਤੁਸੀਂ ਉਹਦੀ ਅੱਜ ਵੀ ਉਹ ਬਾਣੇ ਦੇ ਵਿੱਚ ਸ਼ਕਲ ਵੇਖੋਗੇ ਤਾਂ ਤੁਸੀਂ ਵੀ ਆਟੋਮੈਟਿਕ ਹੀ ਸਿਰ ਝੁਕਾਓਗੇ ਸਿਰ ਉਹਨੂੰ ਭੂਤ ਨੂੰ ਥੋੜ੍ਹੀ ਝੁਕਦਾ ਸੀ ਝੁਕਦਾ ਤਾਂ ਸਾਡੇ ਗੁਰੂ ਸਾਹਿਬ ਦੇ ਬਾਣੇ ਨੂੰ ਹੈ ਬਾਣਾ ਤਾਂ ਚੀਜ਼ ਹੈ ਨਾ ਇਹ ਸੀਸ ਦੇ ਕੇ ਪੱਗਾਂ ਮਿਲੀਆਂ ਵਾ ਇਹਨੂੰ ਇਤਿਹਾਸ ਦਾ ਵੀ ਪਤਾ ਨਹੀਂ ਮੈਨੂੰ ਲੱਗਦਾ ਪਤਾ ਹੋਵੇਗਾ ਕਿ ਨਾ ਹੋਵੇਗਾ ਮੇਰਾ ਤਾਂ ਜਨਮ ਹੀ 84 ਦਾ ਹੋਇਆ ਮਤਲਬ ਸਾਡੇ ਅੰਦਰ ਜਿਹੜਾ ਅਣਖ ਦਾ ਖੂਨ ਖੋਲਦਾ ਵਾ ਇਹ ਗੱਲ ਜਿਹੜੀ ਬਰਦਾਸ਼ਤ ਨਹੀਂ ਕਰ ਸਕਦੇ ਕਿ ਇਹ ਗੁਰੂ ਸਾਹਿਬ ਦੇ ਬਾਣੇ ਦੇ ਵਿੱਚ ਰਹਿ ਕੇ ਠਰਕ ਭੁਰਦਾ ਵਨ ਸਵੰਨੀਆਂ ਕੁੜੀਆਂ ਮੈਨੂੰ ਕਹਿੰਦਾ ਟਕੇ ਦੀ ਔਰਤ ਕੀ ਕਰ ਸਕਦੀ ਮੈਨੂੰ ਤਾਂ 500 ਰੁਪਏ 'ਚ ਰੋਜ਼ ਮਿਲਦੀਆਂ ਕੁੜੀਆਂ ਅਨਮੈਰਿਡ ਕੁੜੀਆਂ ਜਿਨ੍ਹਾਂ ਦੇ ਨਾਲ ਕੁਛ ਪਤਾ ਵੀ ਲੱਗੇ ਮਤਲਬ ਇੱਦਾਂ ਦਾ ਵਰਲਡਿੰਗ ਸੀ ਕਿ ਮੈਂ ਬੋਲਣਾ ਵੀ ਔਖਾ ਲੱਗਦਾ ਮੈਨੂੰ ਅੱਛਾ ਹੁਣ ਇਸ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਗਾਂਹ ਕੀਤੀ ਹੈ ਕਿਉਂਕਿ ਇਹ ਸਾਰਾ ਕੁਝ ਵਾਪਰਿਆ ਔਰ ਇੰਨਾ ਘਿਨਾਉਣਾ ਕੰਮ ਹੋਇਆ ਗਾਂਹ ਤੁਸੀਂ ਕਾਨੂੰਨੀ ਕਾਰਵਾਈ ਕਿਸ ਤਰ੍ਹਾਂ ਕੀਤੀ ਕਾਨੂੰਨੀ ਕਾਰਵਾਈ ਹੈ ਜਿਹੜੀ ਸਰ ਆਪੀ ਕੰਪਲੇਂਟ ਵੀ ਕੀਤੀ ਪਰਚਾ ਵੀ ਹੋ ਗਿਆ ਪਰਚਾ ਹੋਏ ਨੂੰ ਤਕਰੀਬਨ ਸਾਲ ਹੋ ਗਿਆ ਸਾਲ ਤੋਂ ਵੱਧ ਹੀ ਹੋ ਗਿਆ ਘੱਟ ਨਹੀਂ ਹੈ ਅਜੇ ਪੁਲਿਸ ਅਤੇ ਉਹ ਹਰਜੀਤ ਜਰੇ ਮੌਲੀ ਰਲੇ ਬੁਲੇ ਆ ਸਾਰੇ ਅੱਛਾ ਤੁਸੀਂ ਇੱਕ ਹੋਰ ਜ਼ਿਕਰ ਕਰਦੇ ਪਏ ਸੀਗੇ ਤੁਸੀਂ ਕਿਹਾ ਸੀਗਾ ਕਿ SGPC ਤੋਂ ਟੀਮ ਆਈ ਸੀਗੀ ਜਿਹੜੀ ਉਹ ਪਹਿਲਾਂ ਹਰਮਨ ਨੇ ਵੀ ਜ਼ਿਕਰ ਕੀਤਾ ਹੈਗਾ ਉਸ ਬਾਰੇ ਵੀ ਜਿਹੜਾ ਜਾਣਕਾਰੀ ਦਿਓ ਕਿ ਕੌਣ ਆਇਆ ਸੀਗਾ ਅਤੇ ਕੀ ਗੱਲ ਹੋਈ ਸੀ ਸਾਰੀ ਉਹ ਜਿਹੜੇ ਉੱਥੋਂ ਟੀਮ ਆਈ ਸੀ SGPC ਦੇ ਦਫ਼ਤਰ ਦੇ ਵਿੱਚੋਂ ਬਾਬਾ ਬਕਾਲਾ ਸਾਹਿਬ ਗੁਰਦੁਆਰੇ ਉਹਦੀ ਡਿਊਟੀ ਸੀ ਪ੍ਰਚਾਰਕ ਹੈ ਬਲਦੇਵ ਸਿੰਘ ਮੈਂ ਹੋਰ ਵੀ ਨਾਮ ਲਵਾਂਗੀ ਆਉਂਦੇ ਆਉਂਦੇ ਸਮੇਂ 'ਚ ਮੈਂ ਹੋਰ ਵੀ ਜਿਹੜੇ ਉਹਦੇ ਨਾਲ ਕਮੇਟੀ ਦੇ ਨਾਲ ਜਿਹੜੇ ਉਹਨਾਂ ਦੇ ਤਾਲਮੇਲ ਹੋਣਗੇ ਜਿਹੜੇ ਉਹਨਾਂ ਦੇ ਅਤੇ ਉਹਨਾਂ ਦਾ ਵੀ ਮੈਂ ਤੁਹਾਨੂੰ ਨਾਮ ਦੱਸਾਂਗੀ ਉਹ ਸਾਰੇ ਰਲੇ ਹੋਏ ਆ ਉਹ ਆਏ ਇੱਥੇ ਸਾਡੇ ਕੋਲ ਅਸੀਂ ਗੁਰਦੁਆਰੇ 'ਚ ਉਦੋਂ ਡਿਊਟੀ ਕਰਦੇ ਸੀ ਅੱਛਾ ਇਹ ਆਇਆ ਕਹਿੰਦਾ ਵੀ ਇੱਦਾਂ ਇੱਦਾਂ ਕਰਕੇ ਰਾਤ ਆਇਆ ਅਤੇ ਉਹ ਪਰੂਫ ਜਿਹੜੇ ਲਈ ਫਿਰਦਾ ਨਾ ਇੱਕ ਐਪਲੀਕੇਸ਼ਨ ਹੈ ਗੌਰਵ ਦਲੋਟਾ ਉਹਨੇ ਮੇਰੇ ਫੋਨ ਦੇ ਵਿੱਚੋਂ ਫੋਟੋਆਂ ਕੱਢ ਕੇ ਅਤੇ ਮਤਲਬ ਬਣਾ ਤੀ ਹੈ ਇੱਦਾਂ ਜਿੱਦਾਂ ਹੁਣ ਆਪਾਂ ਗੱਲ ਕਰ ਰਹੇ ਹਾਂ ਇੱਦਾਂ ਫੋਟੋਆਂ ਨੂੰ ਇੱਦਾਂ ਕਰਕੇ ਉਹ ਬਣਾ ਬਣੂ ਕੇ ਫੋਟੋ ਉਹਦੇ ਉੱਤੇ ਥੱਲੇ ਲਿਖ ਦਿੱਤਾ ਕਿ ਮੈਂ ਨਰਿੰਦਰ ਕੌਰ ਲਖਵੀਰ ਸਿੰਘ ਦੇ ਘਰ ਵਾਲੀ ਮੈਂ ਹਰਜੀਤ ਸਿੰਘ ਕੋ ਮਾਫ਼ੀ ਮੰਗਦੀ ਹਾਂ ਬਾਬਾ ਜੀ ਕੋ ਮੈਂ ਸੰਤਾਂ ਉਹਦੇ ਵਿੱਚ ਵੀ ਜ਼ਿਕਰ ਕਰਤਾ ਬਲਾਤਕਾਰ ਹੋ ਕੇ ਵੀ ਸੰਤ ਮਹਾਂਪੁਰਸ਼ ਦਾ ਦਰਜਾ ਦੇ ਰਿਹਾ ਆਪਣੇ ਆਪ ਨੂੰ ਮੈਂ ਸੰਤਾਂ ਮਹਾਂਪੁਰਸ਼ਾਂ ਤੋਂ ਮਾਫ਼ੀ ਮੰਗਦੀ ਹਾਂ ਹਾਂਜੀ ਅੱਛਾ ਉਹ ਜਿਹੜੀ ਮਾਫ਼ੀਨਾਮਾ ਲਿਖਿਆ ਸੀ ਨਾ ਉਹ ਜਦੋਂ ਮੈਨੂੰ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀ ਜਦੋਂ ਮੈਂ ਕੰਪਲੇਂਟ ਕਰਨੀ ਸੀ ਉਹ ਬਾਬਾ ਸੀਗੇ ਇੱਕ ਇੱਥੋਂ ਦਾ ਬਲਬੀਰ ਸਿੰਘ ਆ ਉਹਦਾ ਨਾਮ ਚਮਕੌਰ ਸਾਹਿਬ ਦਾ ਉਹਨੇ ਕਿਹਾ ਕਹਿੰਦਾ ਵੀ ਤੇਰੇ ਉਹਦੇ ਕੋਲੋਂ ਪਰੂਫ ਬੜੇ ਪਏ ਆ ਮੈਂ ਮਤਲਬ ਗੁਰੂ ਸਾਹਿਬ ਦੇ ਹਾਜ਼ਰ ਨਾਜ਼ਰ ਆ ਜਾਨ ਮੇਰੀ ਮੈਂ ਕਿਹਾ ਮੇਰਾ ਪਰੂਫ ਉਹਦੇ ਨਾਲ ਉਹਦੇ ਕੋਲ ਕੀ ਹੋ ਸਕਦਾ ਮੈਂ ਕੋਈ ਉਹਦਾ ਗਲਤ ਨਹੀਂ ਕੀਤਾ ਮੈਂ ਕੋਈ ਚੋਰ ਨਹੀਂ ਮੈਂ ਚੋਰ ਦਾ ਭਾਈ ਨਹੀਂ ਮੈਨੂੰ ਕਾਹਦਾ ਡਰ ਹੈ ਮੈਂ ਕੰਪਲੇਂਟ ਪਾਤੀ ਮੈਨੂੰ ਥਾਣੇ 'ਚੋਂ ਜਾ ਕੇ ਪਤਾ ਲੱਗਿਆ ਕਿ ਤੇਰੀਆਂ 'ਤੇ ਆਹ ਮਾਫ਼ੀਨਾਮੇ ਬਣਾਏ ਉਹਨੇ SGPC ਵਾਲੇ ਬੰਦੇ ਨੇ ਆ ਕੇ ਨਹੀਂ ਇਹ ਥਾਣੇ ਦੀ ਗੱਲ ਹੈ ਜਿਹੜੀ SGPC ਵਾਲੇ ਬੰਦੇ ਦੀ ਸੋਰੀ ਗੱਲ ਸੀਗੀ ਉਹ ਆਪਾਂ ਪਹਿਲਾਂ ਖਤਮ ਕਰ ਲਈਏ SGPC ਵਾਲਾ ਜਿਹੜਾ ਬਲਦੇਵ ਸਿੰਘ ਆਇਆ ਉਹਦੇ ਨਾਲ ਹੋਰ ਜਿਹੜੀ ਵੀ ਟੀਮ ਸੀਗੀ ਉਹ ਵੀ ਦੋ ਤਿੰਨ ਬੰਦੇ ਇੱਕ ਅੰਬ ਸਾਹਿਬ ਤੋਂ ਆਇਆ ਸੀ ਬੰਦਾ ਉਹ ਵੀ ਪ੍ਰਚਾਰਕ ਹੀ ਕਹਿੰਦੇ ਸੀਗੇ ਉਹ ਅੱਛਾ ਉਹ ਮੈਨੂੰ ਕੀ ਕਹਿੰਦੇ ਕਿ ਤੁਸੀਂ ਇੱਥੇ ਗੱਲ ਨੂੰ ਜਿਹੜੀ ਨੂੰ ਨਾ ਖਤਮ ਕਰ ਦਿਓ ਮੈਂ ਕਿਹਾ ਵੀ ਖਤਮ ਬਾਬਾ ਜੀ ਕਿੱਦਾਂ ਕਰਾਂ ਉਸ ਸਮੇਂ 'ਤੇ ਮੈਂ ਡਰੀ ਵੀ ਬੜੀ ਸੀ ਮੈਂ ਕਿਹਾ ਬਾਬਾ ਜੀ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਕਿਸੇ ਮੁੱਦੇ 'ਤੇ ਆਇਓ ਅਤੇ ਇਸ ਗੱਲ ਨੂੰ ਨਾ ਵਧੀਆ ਮੇਰੇ ਹੱਕ 'ਚ ਵੀ ਬੋਲੋ ਵੀ ਤੁਸੀਂ ਮੇਰੇ ਨਾਲ ਕਰਨ ਕੀ ਆਏ ਹੋ ਵੀ ਮੇਰਾ ਫੈਸਲਾ ਹੀ ਕਰਾਉਣ ਆਏ ਹੋ ਤੁਸੀਂ ਕਹਿੰਦਾ 2 ਲੱਖ ਰੁਪਈਆ ਦਵਾ ਦਾਂਗੇ ਅਤੇ ਬੱਚੇ ਤੇਰੇ ਬਾਹਰ ਕਲਾ ਦਾਂਗੇ ਅਤੇ ਤੂੰ ਇਹਨੂੰ ਜਿਹੜੀ ਆ
अपनी कंप्लेट थाने च वापस लिया ते नाल दी नाल ही तेरे ही बच्चे। मैं क्या बच्चा तो मेरा अजे छोटे छोटे बच्चे मेरे कदों बच्चे। मैं क्या मैं तो ये ते एक पल भी भरोसा नहीं करती। जिन्हें कहा तेरे बच्चे मैं कुर्द पुरद कर दूँ, मेरे बच्चे मार दे, मैं कितने जाना? मैनू नहीं लोड़ बार दी, मैं दिहाड़ी करके भी खा सकती, मैनू नहीं कोई लोड़। इन्नी गल करके असी जो पिछे हो गए हाँ उत्थे पता नहीं उन्होंने, चलो असी घट पढ़े लिखे हाँ है ना, उन्होंने पता नहीं उत्ते की लिखे। असं कहें जी असं इतने नाम सैन कर दो, साडे दोनों जिया के सैन हो गए। उस तो बाद जो असी तरले लेंदे रहे, मैं उत्थे मोहन सिंह एक कमेटी का बंदा उन्होंने मैं फोन कर दे रही हूँ भी वीर जी मैनू इस गल का दसो, यदा मैनू यदा एक्शन क्यों नहीं लेंदे कि ये तुहाडे वल्लों प्रचारक होने के नाते तो यह मैनू पैसे का लालच क्यों दे के गया? जेकर मेरी जगह पर यदि धी दे नाल होया हुंदा, यदि भैन नाल होया हुंदा तो यह 2 लाख च वेच दिंदा। इज्जत इज्जत का तो कोई मुल ही नहीं है, जे को मुल दे तो इज्जत का कोई मुल नहीं है। अच्छा जी कहिंदे नहीं जी तुहाडा तो राजीनामा हो गया, तुसी सहन करते वह भी इन्होंने गल जी उधरों कमेटी वालों भी इन्होंने गोलमोल करती, कोई मुद्दा जड़ा कहिंदे ना वो नहीं निकलिया, सानू उधरों भी दबाया गया। रही गल थाने वालों जी आई ओ सी, पहले भी आई ओ जी सी पता नहीं भी की हिसाब किताब है की नहीं है, वह उन्होंने नाल अंदर बह के चावं पींदा सी, असी बाहर बैठते सी। ये हुण तुसी आप हिसाब ला लो भी की हिसाब किताब होएगा, की वह मलीम भुगती होणगे जिहड़ी साडी सुनवाई नहीं सी हुंदी, असी बाहर ते मुजरम अंदर बैठा। हाँ जी एक पासे तुसी आ भी किया कि थोड़े नाल दीयां 2 कुड़ियां होर सीगियां जिन्हां दे इह इल्जाम लाए सी मुड़ के ओह दौड़ गईयां, नाले दूजा तुसी आ आख्या कि तुहाडे बच्चियां नूं भी मारन दी धमकी दित्ती हुई है। पर चक्कर यह है कि इन्ना सब कुछ होने के बावजूद और ये इस तो ज़्यादा वध भी सकता है कि तुसी मैदान दे विच डटे रहोगे? हाँ जी मैं कहिंदे ना कि जान तली तो पंजाबी कह देंगे आप जान तली तो रखी है, मैं खप्पन सराने लैके अपने नाल लैके तुरदी हाँ करों भी मैं अज आना कि नहीं आना, इन्ना कि खतरा। रही गल सच ते सच बोलना भी औखा तो सुनना भी औखा। मैं बच्चे जानते हैं कि यह सब होया? हाँ जी बच्चों पता, बच्चों भी पता। रही गल टके दी, इन्हें जड़ा कहा कि यह टके दी औरत की कर सकती है, वह लफ्ज़ की जी अंदर अग लगी है वह मैं जानती चाहे मेरा रब जानता। ठीक है इनू इन्ना नहीं अकल आई हरजीत नू खोते नू भी मैं एक टकी दे ढिड चो जन्म लिया ना, टके दी औरत दे नाल तू लावा लईयां, टके दी एक बच्ची पैदा कीती वह भी तो टके दी आईयां ना, फिर वह मेरे वर्गी आईयां ना धीआं। पर मैं खैर धीआं नू बड़ा नहीं कहना चाहती पर उन्हूं एक जवाब देना चाहती भी टका जिहड़ा ना इहनू सोच समझ के गल करो, गांव के होर भी धीआं दे नाल बहुत कुछ होया, वह मैनू नहीं पता भी उन्हां दी की सोच सी की नहीं। भज गई मैं कहा तुसी जाओ, मैं तो इस मेरा क्योंकि वह मेरे धर्म च होंदिया शायद उन्होंने दुख लगता, ये बिहार ना नू छेड़ सकता, ये सानू नहीं कुछ भी कर सकता क्योंकि जेडे ये नाल बाबे रले आ मैं उन्होंने भी नाम लवांगी। हाँ जी प्रीतम सिंह, बलदेव सिंह, तो एक दादू वालिया गुलाब, एक दो बंदे होर आ उन्हों का मैनू नाम का नहीं पता। एक अफसर रिटायर होया हरियाणे तो वह शायद वह जो भी गल्लां करता सी ना जो असी वैसे प्रेम तौर पर जो साडा इहो जी कोई गल नहीं सी उदो भी उहदी हर गल दे विच वह अफसर दा रिटायर दा जिक्र किया जाता सी, ते इह हुण इहदी जांच की जानी चाहीदी आ इहदे कोल इत्थों तक कि इहदे कोल जिहड़े हैगे आ जाली मोहरां बार बूर जिहड़े भेजदा वीजे होए के मोहरां हो गईआं, ते जिहड़ा गौरव दलोटा आ उहदे ते पहले नंबर ते गौरव दलोटे की जिहड़ी आ जांच होनी चाहीदी आ क्योंकि वह इहने मैनेजर बनाया होया धंधे 2 नंबर के काम का, तो वो जांच होनी चाहिए। उस ने जो मैं कहा कि मैं तुहानू मैसेज किया आ मैं तुहाडे मैं तुहानू फोटो भेजिया वा तो इनू कंजर नू कोई ये पूछे दल्ले नू मेरा मूँह गंदा हुंदा भी इनू क्यों नहीं प्रशासन ने पूछा कि जे तू मेरे वट्सअप मैं कहा मेरा फोन चैक कर लो मैं रखता मैं कहा मेरा फोन रख लो जे मेरा वट्सअप से मैं मैसेज किया वा ना तो मैनू दोषी कहो। जो मैं मैसेज ही नहीं किया इनू इन्हें किदा चिट्ठी दे विच एप्लीकेशन दे विच लिखिया वा कि इन्हें मैनू वट्सअप किया मैं नहीं किया मैं नहीं वो फोटो मैसेज की आ गया कि तुसी गल दी शुरुआत कीती है ते मुड़ के भाणा वापर नहीं नहीं जेड़ी माफी भी लिखी है जेड़ी माफी लिखी है हां माफीनामा जेड़ा लिखे तुसी आप मैसेज करके माफी मंगी है हां भी मैं मंगी है माफी कि मैं तुहानू फोटो भेज चुकी हाँ मैं किसी अपने फ्रेंड नू भेजनिया सी ते गलती नाल संतां महापुरशां नू भेजियां गईयां ते मैं माफी मंगदी हां उत्ते ਤੁਸੀਂ ਇਹ ਬੰਦਾ ਕੁਝ ਭੇਜਿਆ ਸੀ ਕੰਟੈਂਟ ਨਾ ਮੈਂ ਤਾਂ ਉਸੇ ਕਰਕੇ ਕਿਹਾ ਜਿੱਦਾਂ ਮੈਂ ਫੋਨ ਰੱਖਦਾ ਥਾਣੇ 'ਚ ਵੀ ਕਿ ਉਹਦਾ ਵੀ ਫੋਨ ਲੈ ਲਓ ਮੇਰਾ ਵੀ ਰੱਖ ਲਓ ਬੇਸ਼ੱਕ ਰੱਖ ਲਓ ਫੋਨ ਮੈਨੂੰ ਕੋਈ ਟੈਨਸ਼ਨ ਨਹੀਂ ਮੇਰਾ ਫੋਨ ਚੈੱਕ ਕੀਤਾ ਜਾਵੇ ਨਹੀਂ ਫਿਰ ਪ੍ਰਸ਼ਾਸਨ ਨੇ ਕਿਉਂ ਨਹੀਂ ਲਿਆ ਫੋਨ ਅਜੇ ਤੱਕ ਪ੍ਰਸ਼ਾਸਨ ਉਹਦੇ ਨਾਲ ਮਿਲਿਆ ਹੋਇਆ
ਉਹਨੂੰ ਉਹਦੇ ਤੇ ਕੋਈ ਕਾਰਵਾਈ ਨਹੀਂ ਆ। ਉਹ ਇੱਥੇ ਮੋਰਚੇ 'ਚ ਵੀ ਮਾਘੀ ਵਾਲੇ ਦਿਨ ਮੋਰਚੇ 'ਚ ਵੀ ਆਇਆ। ਪ੍ਰੀਤਮ ਦੇ ਸਿਰ 'ਤੇ ਸਭ ਤੋਂ ਜ਼ਿਆਦਾ ਪ੍ਰੀਤਮ ਜਿਹੜਾ ਵਾ ਨਾ ਦਾਦੂ ਵਾਲੀਆ ਅਤੇ ਪ੍ਰੀਤਮ ਉਹ ਉਹਦੇ ਸਿਰ 'ਤੇ ਛਾਲਾ ਮਾਰਦਾ। ਉਹ ਇਹੋ ਜਿਹੀ ਕੀ ਸ਼ੈ ਹੈਗੀ ਜਿਹਨਾਂ ਦੇ ਸਿਰ 'ਤੇ ਛਾਲਾ ਮਾਰੀਆਂ ਜਾ ਰਹੀਆਂ? ਉਹ ਇੱਕ ਨੇ ਪ੍ਰੀਤਮ ਜਿਹੜਾ ਹੈਗਾ ਵਾ ਉਹਨੇ ਮੋਦੀ ਦੇ ਨਾਲ ਸਾਨੂੰ ਵੀਡੀਓ ਵੀ ਦੂਜੇ ਬੰਦੇ ਨੇ ਵੀਡੀਓ ਵੀ ਦਿਖਾਈ। ਇੱਕ ਬੰਦਾ ਜਿਹਨੇ ਤਮਦਾਦ ਧਮਕਾਇਆ ਸੀ ਤੁਹਾਨੂੰ ਕਿ ਮੈਂ ਮੋਦੀ ਤੱਕ ਪਹੁੰਚ। ਹਾਂ, ਉਹ ਜਿਹੜਾ ਦੂਜਾ ਬੰਦਾ ਜਿੱਦਾਂ ਟੀਮ ਹੁੰਦੀ ਆ ਸਾਰੀ, ਜਿਹੜਾ ਇੱਕ ਤੀਜਾ ਬੰਦਾ ਸੀ ਨਾ ਵਿੱਚ, ਉਹਨੇ ਫੋਟੋ ਵਿਖਾਈ ਕੱਢ ਕੇ ਕਹਿੰਦਾ ਤੁਸੀਂ ਨਾ ਮੰਨ ਜਾਓ ਭੈਣ ਜੀ, ਤੁਸੀਂ ਹੱਥ ਜੋੜ ਕੇ ਬੇਨਤੀ, ਤੁਸੀਂ ਮੰਨ ਜਾਓ ਇਸ ਐਪਲੀਕੇਸ਼ਨ ਉਹ ਕੰਪਲੇਂਟ ਨੂੰ ਵਾਪਸ ਲੈ ਲਓ। ਅਤੇ ਜਿਹੜਾ ਹੈਗਾ ਵਾ ਕੀ ਇਹਦਾ ਨਾਂ ਹੁਣੇ ਆਪਾਂ ਲਿਆ ਵਾ ਪ੍ਰੀਤਮ, ਉਹਦੀ ਤਾਂ ਸਿੱਧੀ ਮਤਲਬ ਲਿੰਕ ਜਿਹੜੇ ਆ ਨਾ ਮੋਦੀ ਤੱਕ ਪਹੁੰਚਿਆ ਅਤੇ ਇਹਦਾ ਕੁਛ ਨਹੀਂ ਜਾਣਾ ਅਤੇ ਤੁਹਾਡੀ ਇੱਜ਼ਤ ਰੋਲੀ ਪਈ ਆ। ਮੈਂ ਕਿਹਾ ਵੀਰ ਜੀ ਹੁਣ ਜਿਹੜੀ ਰੁਲ ਗਈ ਉਹ ਤਾਂ ਗਈ ਆ ਰੋਲ, ਉਹ ਤਾਂ ਹੁਣ ਵਾਪਸ ਆਉਣੀ ਨਹੀਂ। ਇੱਥੋਂ ਤੀਕ ਕਿ ਬਲਦੇਵ ਜਿਹੜਾ ਵਾ ਨਾ ਪ੍ਰਚਾਰਕ ਬਾਬਾ ਬਕਾਲਾ ਸਾਹਿਬ ਤੋਂ ਆਇਆ ਸੀ, ਉਹ ਕਹਿੰਦਾ ਤੇਰੀਆਂ ਜਿਹੜੀਆਂ ਫੋਟੋਆਂ ਇਹਨੇ ਗੰਦੀਆਂ ਬਣਾ ਕੇ ਤੇਰੇ ਪਿੰਡ 'ਚ ਲਾਊਗਾ ਹਰਜੀਤ। ਮੈਂ ਕਿਹਾ ਕੋਈ ਨਹੀਂ, ਦੇਖੀ ਜਾਊਗੀ, ਲਾ ਦੇ ਫਿਰ ਵੇਖੀ ਜਾਊ, ਮੇਰੇ ਪਿੰਡ ਦੇ ਬੰਦਿਆਂ ਨੇ ਕਿਹੜੀਆਂ ਚੂੜੀਆਂ ਪਾਈਆਂ ਫਿਰ, ਵੀ ਜੇ ਇਸੇ ਗੱਲ 'ਤੇ ਆ ਗਿਆ। ਇਹੋ ਜਿਹੀਆਂ ਧਮਕੀਆਂ ਵੀ ਦਿੱਤੀਆਂ ਕਿ ਤੇਰੀਆਂ ਗੰਦੀਆਂ ਫੋਟੋਆਂ ਬਣਾ ਕੇ ਤੇਰੇ ਪਿੰਡ 'ਚ ਲਾ ਕੇ ਆਉਣੀਆਂ। ਹਾਂਜੀ, ਜ਼ਰੂਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਨਸਾਨ ਕੀ ਕਰੇ? ਇੱਕ ਪਾਸੇ ਆਪਣੀ ਇੱਜ਼ਤ ਆਪਣੀ ਆਬਰੂ ਦਾ ਸਵਾਲ ਹੈ, ਦੂਜੇ ਪਾਸੇ ਪਰਿਵਾਰ ਦੀ ਸੁਰੱਖਿਆ ਆਪਣੀ ਸੁਰੱਖਿਆ, ਪਰ ਤਾਂ ਵੀ ਇਨਸਾਫ ਲੈਣ ਲਈ ਡਟੇ ਰਹਿਣਾ, ਇਸੇ ਨੂੰ ਹੀ ਇੱਕ ਇਨਸਾਨੀਅਤ ਕਹਿੰਦੇ ਨੇ, ਇਸੇ ਨੂੰ ਇਨਸਾਨੀ ਜਗਰਾ ਕਹਿੰਦੇ ਨੇ। ਔਰ ਹਾਲਾਤ ਇਸ ਤਰ੍ਹਾਂ ਬਣੇ ਹੋਏ ਨੇ ਕਿਉਂਕਿ ਇੱਕ ਇਹੋ ਜਿਹਾ ਸ਼ਖਸ ਜਿਹਨੂੰ ਰੱਬ ਮੰਨਿਆ ਸੀ ਉਸਨੇ ਇਹੋ ਜਿਹੀ ਹਰਕਤ ਕਰ ਦਿੱਤੀ ਕਿ ਉਸ ਤੋਂ ਬਾਅਦ ਕੋਈ ਹੋਰ ਟਿਕਾਣਾ ਨਹੀਂ ਬਚਿਆ। ਗੁਲਾਬ ਸਿੰਘ ਬਾਬੇ ਬਾਰੇ ਜਾਣ ਕੇ ਹਟੇ ਸੀ, ਹਰਜੀਤ ਸਿੰਘ ਬਾਬਾ ਵੀ ਇਹੋ ਜਿਹਾ ਹੀ ਨਿਕਲਿਆ, ਔਰ ਹੋਰ ਦੋ ਬਾਬੇ ਗਿਣਾ ਦਿੱਤੇ ਨੇ ਜੋ ਇਹੋ ਜਿਹੇ ਕਾਂਡ ਕਰਦੇ ਪਏ ਨੇ। ਯਾਨੀ ਕਿ ਇਹਨਾਂ ਚਾਰ ਪੰਜ ਬਾਬਿਆਂ ਦਾ ਟੋਲਾ ਜਿਹੜਾ ਰਲ ਕੇ ਔਰਤਾਂ ਦੇ ਨਾਲ ਬਦਤਮੀਜ਼ੀ ਕਰਦਾ ਪਿਆ, ਬਲਾਤਕਾਰ ਕਰਨ ਦੀਆਂ ਕੋਸ਼ਿਸ਼ਾਂ ਕਰਦਾ ਪਿਆ। ਕੋਸ਼ਿਸ਼ਾਂ ਕੀ, ਬਲਾਤਕਾਰ ਤਾਂ ਹੋ ਹੀ ਰਹੇ ਨੇ, ਔਰ ਉਸ ਤੋਂ ਬਾਅਦ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਪਰਿਵਾਰ ਤੱਕ ਖਤਮ ਕਰਨ ਦੀਆਂ, ਔਰ ਪਿੰਡਾਂ ਦੇ ਵਿੱਚ ਅਸ਼ਲੀਲ ਫੋਟੋਆਂ ਵਾਇਰਲ ਕਰਨ ਦੀਆਂ ਧਮਕੀਆਂ। ਹੁਣ ਇਹੋ ਜਿਹੇ ਸਮੇਂ 'ਤੇ ਔਰਤਾਂ ਕੀ ਕਰਨ, ਇਹ ਸਵਾਲ ਖੜ੍ਹੇ ਹੁੰਦੇ ਨੇ। ਪਰ ਇਨਸਾਫ ਲੈਣ ਲਈ ਇਹ ਭੈਣ ਖੜ੍ਹੇ ਹੋਏ ਨੇ, ਉਹਨਾਂ ਦੇ ਨਾਲ ਉਹਨਾਂ ਦੇ ਪਤੀ ਮੌਜੂਦ ਨੇ, ਔਰ ਦੋਵੇਂ ਮੀਆਂ ਬੀਬੀ ਆਪਣਾ ਇਨਸਾਫ ਹਾਸਿਲ ਕਰਨ ਵਾਸਤੇ ਡਟੇ ਹੋਏ ਨੇ। ਰੱਬ ਕਰੇ ਇਹਨਾਂ ਨੂੰ ਇਨਸਾਫ ਛੇਤੀ ਮਿਲੇ, ਔਰ ਛੇਤੀ ਤੋਂ ਛੇਤੀ ਇਹੋ ਜਿਹੇ ਅਖੌਤੀ ਬਾਬਿਆਂ ਦਾ ਧੰਦਾ ਖਤਮ ਹੋਵੇ, ਸਲਾਖਾਂ ਪਿੱਛੇ ਜਾਣ, ਇਹਨਾਂ ਨੂੰ ਸਜ਼ਾਵਾਂ ਮਿਲਣ, ਇਹੀ ਉਮੀਦ ਕਰਾਂਗੇ। ਗਾਂ ਜੋ ਵੀ ਹੁੰਦਾ ਤੁਹਾਨੂੰ ਦੱਸਦੇ ਰਹਾਂਗੇ। ਬਣੇ ਰਹੋ ਵਨ ਇੰਡੀਆ ਪੰਜਾਬੀ 'ਤੇ। ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ।